Praise the Lord, Hallelujah. परमेश्वर प्रभु यीशु मसीह जी की जय होवे। धन्यवाद करते हैं अज की इस वर्शिप के लिए, बरकत वाली वर्शिप के लिए। तो प्रभु दे बनाओ, आओ सीधा परमेश्वर के वचन में जावांगे। तो जिस तरह आपको पता है कि अज सारी दुनिया पाम संडे मना रही हैगी, तो आप भी पाम संडे मना जा रहे हैं। सो पाम संडे दी सब नूं बहुत बहुत बधाइया। सो ए पाम संडे नूं प्रभु दे बनाओ ट्रिम्फल एंट्रेंस भी कहते हैं, जाने कि प्रभु यसु मसीह जी की जित जदों हो जरूसलम दे विच दाखल होंदे ने। सो प्रभु दे बनाओ सीधा परमेश्वर के वचन में जावांगे आप। संत जोहन्ना का 12वां चैप्टर देखांगे, जॉन चैप्टर 12:12-19 पढ़ांगे आप पंजाबी दे विच। यह अपना टैक्सट होगा जिदे विचों अज आप सीखांगे कि पवित्र आत्मा आपू पाम संडे उत्ते की गलबात करना चाहता है। जॉन चैप्टर 12:12-19 पंजाबी दे विच। जी हाँ, यूहन्ना 12:12-19। अगले दिन उस भीड़ ने जो त्यौहार दे ले आई सी सुनिया कि यीशु यरूशलम विच आ रहे हैं। भीड़ दे लोकां ने खंजूर दियां टहनियां तोड़ियां अते उन्हां नूं मिलण लई गए। वह उच्ची उच्ची कह रहे सन, परमेश्वर की वडियाई होवे, वह प्रभु दे आउण वाले इजराइल दे राजा नूं असीस देवे। यीशु नूं एक गधी दा बच्चा मिल गया, वह उस उत्ते बैठ गए जिस तरह ग्रंथ विच लिखिया होया है, सियोन दी पुत्री भयभीत ना हो, देख तेरा राजा आ रहा है, वह गधी दे बच्चे उत्ते सवार है। ये सब कुछ यीशु दे चेले पहलां तां ना समझे, पर जदों यीशु महिमा प्राप्त कर चुके तां उन्हां नूं याद आया कि धर्म ग्रंथ विच यीशु दे बारे विच यह लिखिया होया सी कि लोकां ने यीशु दे नाल उसे तरह ही कीता। उन्हां लोकां ने गवाही दित्ती जिहड़े यीशु दे नाल उस वेले सन जदों उन्हां ने लाजर नूं कबर विचों आवाज़ नाल मुरदियां विचों जिंदा कीता सी। लोकां दी भीड़ इस कारण भी यीशु नूं मिलन गई क्योंकि उन्होंने सुनिया सी कि यीशु ने यह संकेतक चिन्ह दिखाया है। इस उत्ते फरीसी एक दूजे नूं कहन लगे, देख तुहाडे तो कुछ नहीं हो रहा, सारे लोग उसके पिछे हो गए हैं। जबरदस्त जबरदस्त जबरदस्त, हालेलुया। प्रभु दे प्रभु इंट्रोडक्शन दे विच मैं तुहानूं दसणा चाहांगा, जिस तरह तुसीं दस्सिया कि इह देखिया आपां पंजाबी दे वचन विच कि इस वचन दे विच प्रभु यीशु मसीह जी दा जरूसलम दे विच आना बारे दस्या गया है, भी किस तरह वह एक गधी के बच्चे उत्ते बैठ के सवार होकर आते हैं। तो नाल ही जिक्र आता है लाजरस का, बई क्योंकि लाजरस नूं प्रभु यीशु ने मुरदियां तो जला दिता सीगा, तो बहुत सारे लोग जिहड़े सीगे वह छूए गए सीगे इस जबरदस्त मिरेकल दे विचों। प्रभु दे बणो, सो जे देखा जाए प्रभु दे बणो यह 12वां चैप्टर है, जॉन चैप्टर 12। जॉन चैप्टर 11 दे विच प्रभु यीशु ने लाजरस नूं मुरदियां तो जला दिता सीगा। सो यह प्रभु दे बणो बहुत ही बड़ा मिरेकल सीगा, इहनूं मैसियानिक मिरेकल भी कहा जाता है। ये मैसियानिक मिरेकल तां आ क्योंकि 4 दिन का मुरदा कदे भी जिंदा नहीं होया। तुसी जेनेसिस तो लैके सारी बाइबल विच देख सकते हैगे हो हुण तिकर प्रभु यीशु मसीह जी दे आण तिकर कि कदे भी 4 दिन का मुरदा मुरदियां तो जी नहीं उठिया। यह पहली दफा सीगा सारे यूनीवर्स की हिस्टरी दे विच कि 4 दिन का मुरदा जिहड़ा आ उह जिंदा किया गया। प्रभु यीशु मसीह जी ने यह मैसियानिक मिरेकल चमत्कार किया जिदे नाल सारी दुनिया दंग रह गई। प्रभु दे बणो यह यूनीक मिरेकल सीगा, इदां दा मिरेकल पहलां कदे भी नहीं होया, किसे पासे भी नहीं होया। प्रभु दे बणो सो जिहड़ा लाजरस सीगा जदों मुरदियां तो बाहर निकलिया उहदी स्किन भी ठीक सीगी, उहदियां अखां भी ठीक सीगियां, उहदे बाल भी ठीक सीगे, जाने कि बिल्कुल परफेक्ट स्टेट दे विच उह बाहर आया। सारी बॉडी उहदी चंगी तरह काम कर रही सीगी, सारे लोकां ने जिन्नियां ने भी उहनूं सुणिया जिन्हें ने भी उन्होंने देखा उन्होंने परमेश्वर की वड्याई की। तो यह खबर यह सूचना अग मंगू सारे इजराइल फैल गई सी, सारी दुनिया में फैल गई सी। तो सारे इजराइल सारे यहूदी लोगों यह जो पता लग्या कि 4 दिन का मुरदा जिंदा कर दिया गया, तो उन्होंने पता सीगा कि 4 दिन का मुरदा तो सिर्फ उ जिंदा कर सकता है जिहड़ा मसीह आ, जाने कि जिहड़ा क्राइस्ट आ, जाने कि जिहड़ा इजराइल का राजा आ। यह मिरेकल सुन तो बाद ही जिहड़े सारे यहूदी सीगे वह प्रभु यीशु मसीह जी नूं उस राजे नूं उस क्राइस्ट नूं देखना चाहते सीगे। जे परमेश्वर का वचन कहता है कि ये वह दिन सीगा जिस दिन लालो भी पाम सरी जिहड़ा आपां मनाउणे हैगे आ,
ਪਾਮ ਸੰਡੇ ਵਾਲੇ ਦਿਨ ਇੱਕ ਖਾਸ ਫੀਸ ਚੱਲ ਰਿਹਾ ਸੀਗਾ ਇਸਰਾਇਲ ਦੇ ਵਿੱਚ, ਜਰੂਸਲਮ ਦੇ ਵਿੱਚ, ਜਿਹਨੂੰ ਪ੍ਰਭਤ ਬਣੋ ਪਾਸਕੁਆ ਵੀ ਕਹਿੰਦੇ ਨੇ, ਯਾਨੀ ਕਿ ਈਸਟਰ, ਯਾਨੀ ਕਿ ਇਹ ਈਸਟਰ ਦਾ ਹਫ਼ਤਾ ਸੀਗਾ। ਸਾਰੇ ਇਸਰਾਇਲ ਦੇ ਵਿੱਚੋਂ ਤਕਰੀਬਨ 1 ਮਿਲੀਅਨ ਲੋਕ ਜਰੂਸਲਮ ਦੇ ਵਿੱਚ ਆਉਂਦੇ ਸੀਗੇ ਇਹ ਪਾਸਓਵਰ ਦਾ ਤਿਉਹਾਰ ਮਨਾਉਣ ਦੇ ਵਾਸਤੇ। ਤੋ ਇੱਕ ਸੰਡੇ ਪਹਿਲਾਂ ਆ ਜਾਂਦੇ ਸੀਗੇ ਆਪਣੇ ਆਪ ਨੂੰ ਪਵਿੱਤਰ ਕਰਨ ਦੇ ਵਾਸਤੇ ਅਤੇ ਆਪਣੀਆਂ ਬਲੀਆਂ ਜਾਂ ਸੈਕਰੀਫਾਈਸਿਸ ਜਿਹੜੀਆਂ ਨੇ ਖਰੀਦਣ ਦੇ ਵਾਸਤੇ, ਚੜਾਵਾ ਚੜ੍ਹਨ ਦੇ ਵਾਸਤੇ। ਅਤੇ ਜਦੋਂ ਇਸਰਾਇਲ ਦੇ ਵਿੱਚ ਜਰੂਸਲਮ ਦੇ ਵਿੱਚ ਸਾਰੀਆਂ ਸੜਕਾਂ, ਸਾਰੇ ਜਗ੍ਹਾ, ਸਾਰੇ ਥਾਂ ਭਰੇ ਹੋਏ ਸੀਗੇ ਲੋਕਾਂ ਦੇ ਨਾਲ, ਹੁਣ ਪ੍ਰਭੂ ਯਿਸੂ ਮਸੀਹ ਬਿਤਨੀਆਂ ਤੋਂ ਜਰੂਸਲਮ ਨੂੰ ਆ ਰਹੇ ਹੈਗੇ ਨੇ ਅਤੇ ਉਹਨਾਂ ਨਾਲ ਵੀ ਬਹੁਤ ਵੱਡੀ ਭੀੜ ਆ ਰਹੀ ਸੀਗੀ। ਅਤੇ ਜੇ ਦੇਖਿਆ ਜਾਵੇ ਪ੍ਰਭੂ ਦੇ ਬਣੋ ਬਿਤਨੀਆਂ ਤੋਂ ਜਰੂਸਲਮ ਦੇ ਵਿੱਚ ਆਉਣ ਤਿੱਕਰ ਰਾਸਤਾ ਜਿਹੜਾ ਹੈਗਾ 3 ਮਾਈਲ ਦਾ ਹੈਗਾ ਤਕਰੀਬਨ, 3 ਮੀਲ ਪ੍ਰਭੂ ਯਿਸੂ ਮਸੀਹ ਜੀ ਗਧੇ ਦੇ ਬੱਚੇ 'ਤੇ ਸਵਾਰ ਹੋ ਕੇ ਆਏ ਨੇ ਅਤੇ ਜਰੂਸਲਮ ਦੇ ਵਿੱਚ ਪਹੁੰਚਦੇ ਨੇ ਅਤੇ ਉਹਨਾਂ ਦੇ ਨਾਲ ਭੀੜ ਆ ਰਹੀ ਆ। ਕਿਸੇ ਨੇ ਵੀ ਉਸ ਭੀੜ ਨੂੰ ਨਹੀਂ ਕਿਹਾ ਵੀ ਇਹ ਇਸਰਾਇਲ ਦਾ ਰਾਜਾ ਆ, ਕਿਸੇ ਨੇ ਵੀ ਉਸ ਭੀੜ ਨੂੰ ਨਹੀਂ ਕਿਹਾ ਵੀ ਇਹ ਮਸੀਹ ਆ, ਕਿਸੇ ਨੇ ਨਹੀਂ ਆਖਿਆ ਕਿ ਇਹ ਰਾਜਾ ਦਾ ਰਾਜਾ ਆ। ਭੀੜ ਨੇ ਆਪੇ ਹੀ, ਕਿਉਂ? ਕਿਉਂਕਿ ਜਿਹੜਾ ਲਾਜ਼ਰਸ ਦਾ ਚਮਤਕਾਰ ਸੀਗਾ ਉਸ ਚਮਤਕਾਰ ਨੇ ਉਹਨਾਂ ਨੂੰ ਪ੍ਰਭਾਵਿਤ ਕਰਤਾ ਸੀਗਾ ਅਤੇ ਉਹਨਾਂ ਨੂੰ ਦਿਖਾ ਦਿੱਤਾ ਸੀਗਾ ਵੀ ਇਹ ਕੌਣ ਆ। ਅਤੇ ਪਰਮੇਸ਼ਰ ਦਾ ਬਚਨ ਕਹਿੰਦਾ ਹੈ ਪ੍ਰਭੂ ਦੇ ਬਣਾਓ, ਲੋਕਾਂ ਨੇ ਆਪ ਹੀ ਆਪਣੇ ਦਿਲ ਦੇ ਨਾਲ ਆਪਣੇ ਕੱਪੜੇ ਲਾਹ ਕੇ ਪ੍ਰਭੂ ਯਿਸੂ ਦੇ ਮੂਹਰੇ ਰੱਖਣੇ ਸ਼ੁਰੂ ਕਰ ਦਿੱਤੇ, ਇਸ ਗਧੀ ਦੇ ਬੱਚੇ ਮੂਹਰੇ ਰੱਖਣੇ ਸ਼ੁਰੂ ਕਰ ਦਿੱਤੇ। ਅਤੇ ਬਹੁਤ ਸਾਰੇ ਲੋਕ ਬ੍ਰਾਂਚਿਸ ਲੈ ਕੇ, ਪਾਮ ਬ੍ਰਾਂਚਿਸ ਲੈ ਕੇ ਘੁਮਾਉਣੇ ਸ਼ੁਰੂ ਕਰ ਦਿੱਤੇ ਅਤੇ ਉੱਚੀ ਉੱਚੀ ਨਾਲ ਹੋਸਾਨਾ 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 ਦੇ ਨਾਅਰੇ ਲਾ ਰਹੇ ਸੀਗੇ ਅਤੇ ਪ੍ਰਭੂ ਨੂੰ ਰਾਜਾ ਪ੍ਰੋਕਲੇਮ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਨਾ ਡਿਸਾਈਪਲਸ ਨੇ ਆਖਿਆ, ਨਾ ਪ੍ਰਭੂ ਯਿਸੂ ਮਸੀਹ ਜੀ ਉਹਨਾਂ ਨੂੰ ਆਖਿਆ ਕਰਨ ਨੂੰ, ਲੋਕਾਂ ਨੇ ਆਪ ਹੀ ਉਹ ਮਿਰਖ ਨੂੰ ਦੇਖ ਕੇ, ਉਹ ਚਮਤਕਾਰ ਨੂੰ ਦੇਖ ਕੇ ਲੋਕਾਂ ਨੇ ਆਪ ਹੀ ਪ੍ਰਭੂ ਯਿਸੂ ਮਸੀਹ ਜੀ ਨੂੰ ਰਾਜਾ ਘੋਸ਼ਿਤ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਅਤੇ ਉਹਨੂੰ ਇਸ ਤਰ੍ਹਾਂ ਟਾਹਣੀਆਂ ਦੇ ਨਾਲ ਹੋਸਾਨਾ ਹੋਸਾਨਾ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ। ਅਤੇ ਉਹ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਜੀ ਸਿੱਧਾ ਜਰੂਸਲਮ ਨੂੰ ਪਹੁੰਚ ਕੇ ਮੰਦਰ ਦੇ ਵਿੱਚ ਜਾਂਦੇ ਨੇ ਅਤੇ ਮੰਦਰ ਵਿੱਚ ਜਾ ਕੇ ਉਹਨਾਂ ਨੇ ਜਿਹੜੇ ਐਕਸਚੇਂਜ ਕਰਦੇ ਸੀਗੇ ਪੈਸੇ ਜਾਂ ਜਾਨਵਰ, ਉਹਨਾਂ ਦੇ ਟੇਬਲ ਟੂਬਲ ਚੱਕ ਕੇ ਮਾਰੇ ਅਤੇ ਉਸ ਉਲਟਾ ਦਿੱਤੇ, ਲੋਕਾਂ ਨੂੰ ਉੱਥੋਂ ਕੱਢ ਦਿੱਤਾ ਅਤੇ ਆਖਿਆ ਕਿ ਇਹ ਪ੍ਰਾਰਥਨਾ ਦਾ ਘਰ ਆ, ਤੁਸੀਂ ਇਹ ਡਾਕੂਆਂ ਦਾ ਅੱਡਾ ਬਣਾ ਦਿੱਤਾ ਆ। ਅਤੇ ਪ੍ਰਭੂ ਯਿਸੂ ਮਸੀਹ ਜਾ ਕੇ ਉਸ ਮੰਦਰ ਦੇ ਵਿੱਚ ਮੰਦਰ ਨੂੰ ਪਵਿੱਤਰ ਕੀਤਾ। ਪਵਿੱਤਰ ਕਰਨ ਤੋਂ ਬਾਅਦ ਪ੍ਰਭੂ ਯਿਸੂ ਵਾਪਸ ਆ ਜਾਂਦੇ ਨੇ ਬਿਤਨੀਆਂ ਦੇ ਵਿੱਚ ਦੁਆਰਾ, ਫਿਰ 3 ਮੀਲ ਦੁਆਰਾ ਫਿਰ ਵਾਪਸ ਆ ਜਾਂਦੇ ਨੇ। ਜਾਂਦੇ ਨੇ 3 ਮੀਲ ਪਹਿਲਾਂ ਮੰਦਰ ਨੂੰ ਪਵਿੱਤਰ ਕਰਨ ਦੇ ਵਾਸਤੇ, ਅਤੇ ਵਾਪਸ ਆ ਜਾਂਦੇ ਨੇ ਮੰਦਰ ਨੂੰ ਪਵਿੱਤਰ ਕਰਨ ਤੋਂ ਬਾਅਦ। ਇਹ ਬਹੁਤ ਜ਼ਬਰਦਸਤ ਪ੍ਰਭੂ ਦੇ ਭੈਣੋ ਇਹ ਗੱਲ ਹੋਈ ਜਿਹੜੀ ਇਸ ਜਗ੍ਹਾ ਦੇ ਵਿੱਚ ਪ੍ਰਭੂ ਦੇ ਵਚਨ ਵਿੱਚ ਲਿਖਿਆ ਗਿਆ ਹੈਗਾ। ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਆਪਾਂ ਇਹ ਸਿੱਖੀ ਹੈਗੀ ਹੈ ਪ੍ਰਭੂ ਦੇ ਭੈਣੋ ਕਿ ਜਦੋਂ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਚੇਲੇ ਨੂੰ ਆਖਿਆ ਬਿਤਨੀਆਂ ਦੇ ਵਿੱਚ ਖੜ ਕੇ ਪ੍ਰਭੂ ਨੇ ਕਿਹਾ ਵੀ ਮੂਹਰਲੇ ਪਿੰਡ ਚਲੇ ਜਾਓ ਅਤੇ ਫਲਾਣੇ ਘਰ ਦੇ ਵਿੱਚ ਜਾ ਕੇ ਉੱਥੇ ਤੁਹਾਨੂੰ ਇੱਕ ਗਧੀ ਦਾ ਬੱਚਾ ਬੰਨਿਆ ਹੋਇਆ ਨਜ਼ਰ ਆਵੇਗਾ ਅਤੇ ਉਹ ਗਧੀ ਵੀ ਨਾਲ ਹੀ ਹੋਵੇਗੀ। ਅਤੇ ਪ੍ਰਭੂ ਨੇ ਆਖਿਆ ਕਿ ਜਾ ਕੇ ਤੁਸੀਂ ਉਸ ਗਧੀ ਦੇ ਬੱਚੇ ਨੂੰ ਖੋਲ੍ਹੋ ਅਤੇ ਜੇ ਤੁਹਾਨੂੰ ਕਹਿੰਦੇ ਨੇ ਵੀ ਕਾਹਤੋਂ ਖੋਲ੍ਹਦੇ ਹੋ ਅਤੇ ਤੁਸੀਂ ਉਹਨਾਂ ਨੂੰ ਕਹਿਣਾ ਪ੍ਰਭੂ ਨੂੰ ਇਹਦੀ ਜ਼ਰੂਰਤ ਆ। ਹੈਂ ਅਤੇ ਚੇਲਿਆਂ ਨੇ ਕੁਝ ਨਹੀਂ ਆਖਿਆ ਕਿ ਪ੍ਰਭੂ ਜੇ ਤਾਂ ਨਾ ਹੋਇਆ, ਜੇ ਇਹਦੇ ਦੇ ਵਿੱਚ ਨਾ ਹੋਇਆ ਉੱਥੇ ਫਿਰ ਕੀ ਕਰਾਂਗੇ, ਕੋਈ ਗੱਲ ਨਹੀਂ ਕੀਤੀ। ਕਿਉਂ? ਕਿਉਂਕਿ ਚੇਲਿਆਂ ਨੂੰ ਪਤਾ ਸੀਗਾ ਕਿ ਇਹ ਯਹੂਦੀਆਂ ਦਾ ਰਾਜਾ ਵੀ ਆ, ਲੇਕਿਨ ਇਹ ਰੱਬ ਵੀ ਆ, ਸਰਬ ਸ਼ਕਤੀਮਾਨ ਪਰਮੇਸ਼ਰ ਵੀ ਆ। ਆਮੇਨ। ਅਤੇ ਜਦੋਂ ਜਾਂਦੇ ਨੇ ਡਿਸਾਈਪਲਸ, ਜਾ ਕੇ ਦੇਖਦੇ ਨੇ ਉਸ ਪਿੰਡ ਦੇ ਵਿੱਚ, ਉਸ ਘਰ ਦੇ ਵਿੱਚ, ਉੱਥੇ ਉੱਦਾਂ ਹੀ ਉਹ ਗਧੀ ਦਾ ਬੱਚਾ ਬੰਨਿਆ ਹੋਇਆ ਸੀਗਾ ਅਤੇ ਜਾ ਕੇ ਕਹਿੰਦੇ ਨੇ ਵੀ ਅਸੀਂ ਗਧੀ ਦੇ ਬੱਚੇ ਨੂੰ ਲੈ ਕੇ ਜਾਣਾ ਅਤੇ ਜਿਹੜੇ ਮਾਲਕ ਸੀ ਕਹਿਣ ਵੀ ਕਾਹਤੋਂ ਲੈ ਚੱਲੇ ਹੋ, ਅਤੇ ਉਹਨਾਂ ਨੇ ਆਖਿਆ ਕਿ ਪ੍ਰਭੂ ਨੂੰ ਇਹਦੀ ਲੋੜ ਹੈਗੀ ਆ। ਅਤੇ ਉਹਨਾਂ ਨੇ ਕੁਛ ਵੀ ਇਨਕਾਰ ਨਹੀਂ ਕੀਤਾ, ਉਹਨਾਂ ਨੇ ਗਧੀ ਦੇ ਬੱਚੇ ਨੂੰ ਲਿਆ ਕੇ ਪ੍ਰਭੂ ਯਿਸੂ ਮਸੀਹ ਜੀ ਨੂੰ ਦਿੱਤਾ ਅਤੇ ਪ੍ਰਭੂ ਯਿਸੂ ਮਸੀਹ ਜੀ ਨੇ ਅਤੇ ਡਿਸਾਈਪਲਸ ਨੇ ਆਪਣੇ ਕੱਪੜੇ ਉਹਦੇ ਉੱਤੇ ਵਿਛਾਏ ਅਤੇ ਉਹਦੇ ਉੱਤੇ ਪ੍ਰਭੂ ਯਿਸੂ ਸਵਾਰ ਹੋ ਕੇ ਬਿਤਨੀਆਂ ਤੋਂ ਜਰੂਸਲਮ ਨੂੰ ਜਾਣਾ ਸ਼ੁਰੂ ਕਰ ਦਿੱਤਾ ਅਤੇ ਸਾਰੇ ਲੋਕ ਜਿਹੜੇ ਸੀਗੇ ਉਹ ਹੋਸਾਨਾ ਹੋਸਾਨਾ ਦੇ ਨਾਅਰੇ ਲਾ ਰਹੇ ਸੀਗੇ। ਸਾਰੇ ਲੋਕ ਜਿਹੜੇ ਸੀਗੇ ਟਾਹਣੀਆਂ ਵਿਛਾ ਰਹੇ ਸੀਗੇ, ਪ੍ਰਭੂ ਯਿਸੂ ਮਸੀਹ ਦੇ ਮੂਹਰੇ ਪਾਮ ਦੀਆਂ ਟਾਹਣੀਆਂ ਵਿਸਾਰੇ ਸੀਗੇ ਅਤੇ ਸਾਰੇ ਪ੍ਰਭੂ ਯਿਸੂ ਮਸੀਹ ਜੀ ਨੂੰ ਰਾਜਾ ਦਾ ਰਾਜਾ ਕਹਿਣ ਲੱਗੇ ਕਿ ਤੂੰ ਹੀ ਇਸਰਾਇਲ ਦਾ ਰਾਜਾ ਆ, ਉਹਨੂੰ ਮਹਿਮਾ ਉਹਨੂੰ ਜਲਾਲ ਦੇਣ ਲੱਗੇ। ਬਹੁਤ ਵੱਡੀ ਭੀੜ ਇਹ ਕੰਮ ਕਰ ਰਹੀ ਸੀਗੀ, ਬਹੁਤ ਵੱਡਾ ਸ਼ੋਰ ਉੱਥੇ ਮੱਚ ਗਿਆ ਅਤੇ ਇੱਥੋਂ ਤੱਕ ਕਰਕੇ ਫਰੀਸੀ ਆ ਕੇ ਕਹਿਣ ਲੱਗੇ ਕਿ ਪ੍ਰਭੂ ਜੀ ਤੁਸੀਂ ਆਪਣੇ ਚੇਲਿਆਂ ਨੂੰ ਕਹੋ ਵੀ ਚੁੱਪ ਹੋ ਜਾਣ, ਵੀ ਸ਼ੋਰ ਨਾ ਮਚਾਉਣ। ਅਤੇ ਪ੍ਰਭੂ ਯਿਸੂ ਨੇ ਆਖਿਆ ਕਿ ਜੇ ਇਹ ਚੀਕਣਗੇ ਨਹੀਂ ਤਾਂ ਪੱਥਰ ਜਿਹੜੇ ਹੈਗੇ ਨੇ ਉਹ ਚੀਕ ਉੱਠਣਗੇ, ਇਹਨਾਂ ਨੂੰ ਮੈਂ ਰੋਕਣਾ ਨਹੀਂਗਾ। ਤੋ ਜਾਣੀ ਕਿ ਪ੍ਰਭੂ ਕਹਿਣਾ ਚਾਹੁੰਦੇ ਸੀਗੇ ਉਹਨਾਂ ਨੂੰ ਕਿ ਜੇ ਮੈਂ ਇਹਨਾਂ ਨੂੰ ਰੋਕਿਆ ਤਾਂ ਪੱਥਰ ਚੀਕ ਉੱਠਣਗੇ, ਲੇਕਿਨ ਤੁਸੀਂ ਨਹੀਂ ਚੀਕਣਾ, ਤੁਸੀਂ ਨਹੀਂ ਮਹਿਮਾ ਦੇਣੀ, ਤੁਸੀਂ ਨਹੀਂ ਹੋਸਾਨੇ ਦੇ ਨਾਅਰੇ ਲਾਉਣੇ, ਤੁਸੀਂ ਨਹੀਂ ਮੈਨੂੰ ਰਾਜਾ ਮੰਨਣਾ, ਇਹ ਕਹਿਣਾ ਚਾਹੁੰਦੇ ਸੀਗੇ ਪ੍ਰਭੂ ਯਿਸੂ ਆ ਜਗ੍ਹਾ ਦੇ ਉੱਤੇ। ਸੋ ਡਿਸਾਈਪਲਸ ਨੂੰ ਪਤਾ ਸੀਗਾ ਕਿ ਪ੍ਰਭੂ ਯਿਸੂ ਮਸੀਹ ਰਾਜਾ ਹੀ ਨਹੀਂ ਗਾ ਇਸਰਾਇਲ ਦਾ,
बल्कि वह खुद रब आ, वह सर्वशक्तिमान परमेश्वर आ। भरावो ते भैणो, प्रभु यीशु मसीह जी अपना पास्ट भी जानते हैं, वह अपना प्रेजेंट भी जानते हैं, वह अपना फ्यूचर भी जानते हैं। आमीन। कितनी बड़ी बरकत है भरावो ते भैणो, अज के दुनिया में कोई इदां दा राजा नहीं होया जिहड़ा भविख जाणदा होवे। इह कोई राजा होया इजराइल दा राजा, राजां दा राजा, प्रभुआं दा प्रभु, सर्वशक्तिमान परमेश्वर जिहड़ा तुहाडा भविख भी जाणदा है। तां करके मैं कहना आ, जे तुसीं अपनी जिंदगी प्रभु यीशु मसीह जी दे चरणां च रखी आ, जे तुसीं अपना दिल खोल के प्रभु यीशु मसीह जी नूं मुक्ति दित्ता मन्निया आ, फिक्र ना करो कल की होऊगा, फिक्र ना करो तुहाडे फ्यूचर विच की होऊगा, फिक्र ना करो जे कल इंज हो गया, जे कल इंज हो गया, कोई फिक्र करन दी लोड़ नहीं। क्यों? क्योंकि अपना भविख, अपना फ्यूचर एक ऐसे परमेश्वर दे हथ विच आ, ऐसे राजा दा राजा हथ विच आ जिहड़ा मुरदे जिउंदे करदा आ, जिहने लाजरस नूं चार दिन दा जिउंदा कर दित्ता सीगा। प्रभु दे भरो यही परमेश्वर आ। फिक्र ना करो, रब च भरोसा करो, प्रभु यीशु मसीह च भरोसा करो, तुहाडा आन वाला कल सुरक्षित आ, तुसी पूरी तरह नाल सिक्योर हो। प्रभु दे भरो, तुहानू डरन दी लोड़ नहीं, तुहानू घबराउण दी लोड़ नहीं, सानू सिर्फ ऐस प्रभु नूं जलाल देण दी लोड़ आ, ऐस प्रभु दे गीत गाण दी लोड़ आ, ऐस प्रभु दे सामने भंगड़े पाण दी लोड़ आ, गिद्दे पाण दी लोड़ आ, उच्ची उच्ची होसाना होसाना दे नारे लाण दी लोड़ आ। प्रभु दे भरो, क्योंकि इजराइल दा परमेश्वर सिर्फ राजा ही नहीं गा बल्कि परमेश्वर भी आ, रब भी आ। प्रभु दे भरो, हमें बहुत जबरदस्त एक घटना जी सी बीती उस समय। तो हम आप एक्सोडस चैप्टर 13 में जावे, कूच की किताब एक्सोडस चैप्टर 13 वर्स 12 ते 13 वर्स आप पढ़ा पंजाबी दे ध्यान दे नाल। एक्सोडस चैप्टर 13 वर्स 12 वर्स 13 में देखा तो इतने प्रभु दे भरो गल हो रही है। परमेश्वर का एक हुक्म सके पुराने नियम दिए गए कि जिन्हें भी जानवर ने उन्होंने जो पलौठे ने उन्होंने जो फस्ट बॉर्न ने उन्होंने जो पहला जानवर जमदा आ वह मेरा आ, सारे पलौठे मेरे ने, सारे जो फस्ट बॉर्न जानवर ने उन्होंने बच्चे ने वह मेरे ने। परमेश्वर का हुक्म सी पढ़ाए ध्यान दे नाल एक्सोडस चैप्टर 13 वर्स 12 एंड 13 पंजाबी विच। जी हाँ, कूच 13:12-13 ਤਾਂ ਤੁਸੀਂ ਉੱਥੇ ਆਪਣੇ ਹਰ ਜੇਠੇ ਨੂੰ ਪ੍ਰਭੂ ਦੇ ਲਈ ਅਰਪਣ ਕਰਨਾ, ਤੁਹਾਡੇ ਪਸ਼ੂਆਂ ਦੇ ਜੇਠੇ ਵੀ ਪ੍ਰਭੂ ਦੇ ਲਈ ਅਰਪਣ ਕੀਤੇ ਜਾਣਗੇ। ਗਧੇ ਦੇ ਜੇਠੇ ਦੀ ਥਾਂ ਤੁਸੀਂ ਇੱਕ ਲੇਲਾ ਦੇ ਕੇ ਉਸ ਨੂੰ ਛੁਡਾ ਲੈਣਾ, ਪਰ ਜੇਕਰ ਤੁਸੀਂ ਉਸ ਨੂੰ ਨਾ ਛੁਡਾਉਣਾ ਚਾਹੋ ਤਾਂ ਉਸ ਦੀ ਧੌਣ ਤੋੜ ਦੇਣਾ, ਪਰ ਤੁਸੀਂ ਆਪਣੇ ਹਰ ਜੇਠੇ ਪੁੱਤਰ ਨੂੰ ਜ਼ਰੂਰ ਛੁਡਾਉਣਾ। ਜ਼ਬਰਦਸਤ ਜ਼ਬਰਦਸਤ ਜ਼ਬਰਦਸਤ। ਜੀ ਹਾਂ ਜੀ ਹਾਂ ਜੀ ਹਾਂ, ਸਾਰੇ ਜਾਨਵਰ ਜਿੰਨੇ ਵੀ ਨੇ ਉਹਨਾਂ ਦੇ ਫਸਟ ਬੋਰਨ, ਉਹਨਾਂ ਦੇ ਜੇਠੇ, ਉਹਨਾਂ ਦੇ ਪਲੌਠੇ, ਪਹਿਲੇ ਬੱਚੇ ਉਹਨਾਂ ਜਾਨਵਰਾਂ ਦੇ, ਪਹਿਲਾ ਬੱਚਾ ਜਿਹੜਾ ਮੇਰਾ, ਪਰਮੇਸ਼ਰ ਨੇ ਕਿਹਾ। ਜਿੰਨੇ ਵੀ ਜਾਨਵਰ ਨੇ ਦੁਨੀਆਂ ਵਿੱਚ, ਜਿੰਨੇ ਵੀ ਪੰਛੀ ਨੇ, ਉਹਨਾਂ ਦਾ ਪਹਿਲਾ ਪਲੌਠਾ ਆ, ਪਹਿਲਾ ਜਾਨਵਰ ਆ, ਪਹਿਲਾ ਬੱਚਾ ਪੈਦਾ ਹੁੰਦਾ, ਫਸਟ ਬੋਰਨ ਆ ਜਿਹੜਾ, ਪ੍ਰਭੂ ਨੇ ਕਿਹਾ ਮੇਰਾ ਆ। ਲੇਕਿਨ ਪ੍ਰਭੂ ਨੇ ਕਿਹਾ ਜੇ ਕਿਸੇ ਕੋਲ ਗਧਾ ਆ ਅਤੇ ਗਧਾ, ਜੇ ਕਿਸੇ ਦੇ ਘਰ ਗਧਾ ਜਾਂ ਗਧੀ ਆ, ਉਹਨਾਂ ਦਾ ਜਿਹੜਾ ਪਹਿਲਾ ਬੱਚਾ ਪੈਦਾ ਹੁੰਦਾ ਆ, ਉਹ ਬੱਚਿਆਂ 'ਚ ਲਿਖਿਆ ਹੈ ਕਿ ਬਾਕੀ ਸਾਰੇ ਫਸਟ ਬੋਰਨ ਜਿਹੜੇ ਬੱਚੇ ਨੇ, ਪਹਿਲੇ ਬੱਚੇ ਨੇ, ਉਹ ਤੁਸੀਂ ਮੇਰੇ ਵੱਲ ਨੂੰ ਲੈ ਕੇ ਆਵੋ, ਉਹ ਤੁਸੀਂ ਮੰਦਰ ਵੱਲ ਨੂੰ ਲੈ ਕੇ ਆਓ, ਉਹ ਮੈਨੂੰ ਚੜਾਵਾ ਚੜਾਓ। ਲੇਕਿਨ ਜੇ ਕਿਸੇ ਕੋਲ ਗਧਾ ਤਾਂ ਗਧੀ ਆ, ਉਹਨਾਂ ਦਾ ਪਹਿਲਾ ਬੱਚਾ ਪੈਦਾ ਹੁੰਦਾ, ਇੱਕ ਛੋਟਾ ਬੇਬੀ ਗਧਾ ਪੈਦਾ ਹੁੰਦਾ, ਉਹ ਗਧਾ ਮੇਰੇ ਕੋਲ ਲੈ ਕੇ ਨਾ ਆਵੋ, ਬਲਕਿ ਉਹ ਗਧੇ ਨੂੰ ਰਿਡੀਮ ਕਰ ਲਵੋ, ਉਹ ਗਧੇ ਨੂੰ ਐਕਸਚੇਂਜ ਕਰ ਲਵੋ। ਕਿਹਦੇ ਨਾਲ? ਇੱਕ ਬਰਰੇ ਦੇ ਨਾਲ, ਇੱਕ ਲੈਮ ਦੇ ਨਾਲ। ਉਹ ਗਧੇ ਨੂੰ ਰਿਡੀਮ ਕਰਕੇ, ਇੱਕ ਲੈਮ ਦੇ ਨਾਲ ਗਧਾ ਨਾਲ ਲੈ ਕੇ ਆਵੋ, ਰਿਡੀਮ ਕਰਕੇ, ਐਕਸਚੇਂਜ ਕਰਕੇ ਉਹ ਲੇਲਾ ਮੇਰੇ ਵੱਲ ਲੈ ਕੇ ਆਵੋ, ਇਹ ਪਰਮੇਸ਼ਰ ਦਾ ਹੁਕਮ ਸੀਗਾ। ਲੇਕਿਨ ਬੱਚਨ ਕਹਿੰਦਾ ਜੇ ਕੋਈ ਉਸ ਗਧੇ ਦੇ ਬੱਚੇ ਨੂੰ ਰਿਡੀਮ ਨਾ ਕਰਨਾ ਚਾਹੇ, ਫਿਰ ਉਸ ਗਧੇ ਦੇ ਬੱਚੇ ਦੀ ਧੌਣ ਤੋੜ ਦਿੱਤੀ ਜਾਵੇ, ਜਾਣੀ ਕਿ ਉਹਨੂੰ ਮਾਰ ਦਿੱਤਾ ਜਾਵੇ, ਜਾਣੀ ਕਿ ਉਹਨੂੰ ਖਤਮ ਕਰ ਦਿੱਤਾ ਜਾਵੇ। ਆਮੇਨ। ਜ਼ਬਰਦਸਤ ਪ੍ਰਭੂ ਬਣੋ, ਜਾਣੀ ਕਿ ਕਿਉਂ? ਕਿਉਂਕਿ ਜਿਹੜਾ ਗਧਾ ਹੈਗਾ ਆ, ਪ੍ਰਭੂ ਬਣੋ, ਵਚਨ ਦੇ ਵਿੱਚ ਲਿਖਿਆ ਆ ਪੁਰਾਣੇ ਨਿਯਮ ਵਿੱਚ, ਜਿਹੜਾ ਗਧਾ ਉਹ ਨਾਪਾਕ ਜਾਨਵਰ ਆ। ਮੈਨ ਉਹ ਨਾਪਾਕ ਆ, ਉਹ ਅਨਹੋਲੀ ਆ। ਮੈਨ ਉਹਨੂੰ ਇਨਮੁੰਦੋ ਕਹਿੰਦੇ ਨੇ, ਇਹ ਨਾਪਾਕ, ਯਾਨੀ ਕਿ ਉਸ ਨਾਪਾਕ ਜਾਨਵਰ ਨੂੰ ਤੁਸੀਂ ਮੇਰੇ ਕੋਲ ਨਾਲ ਲੈ ਕੇ ਆਵੋ, ਉਹਨੂੰ ਐਕਸਚੇਂਜ ਕਰਕੇ, ਲੈਮ ਦੇ ਨਾਲ ਇੱਕ ਬਰਰੇ ਦੇ ਨਾਲ ਐਕਸਚੇਂਜ ਕਰਕੇ ਤੁਸੀਂ ਮੇਰੇ ਵੱਲ ਲੈ ਕੇ ਆਵੋ ਉਹਨੂੰ, ਹੈ ਨਾ। ਅਤੇ ਗਾਂਹ ਲਿਖਿਆ ਪਰਮੇਸ਼ਰ ਬਚਨ ਕਹਿੰਦਾ ਕਿ ਜਿਹੜੇ ਤੁਹਾਡੇ ਸਾਰੇ ਪਲੌਠੇ ਨੇ, ਤੁਹਾਡੇ ਸਾਰੇ ਫਸਟ ਬੋਰਨ ਨੇ, ਉਹਨਾਂ ਨੂੰ ਵੀ ਤੁਸੀਂ ਰਿਡੀਮ ਕਰ ਲਓ, ਉਹ ਵੀ ਰਿਡੀਮ ਹੋ ਜਾਣਗੇ। ਯਾਨੀ ਕਿ ਕੀ ਮਤਲਬ ਸੀਗਾ? ਮਤਲਬ ਇਹ ਸੀਗਾ ਕਿ ਜਦੋਂ ਪ੍ਰਭੂ ਯਿਸੂ ਮਸੀਹ ਜੀ ਕੋਲ ਉਹ ਗਧਾ ਲਿਆਇਆ ਜਾਂਦਾ ਆ, ਉਹ ਗਧੇ ਨੂੰ ਲਿਆ ਕੇ ਦਿੱਤਾ ਜਾਂਦਾ ਆ, ਉਸ ਗਧੇ ਦੇ ਉੱਤੇ ਪ੍ਰਭੂ ਯਿਸੂ ਮਸੀਹ ਜੀ ਸਵਾਰ ਹੋ ਜਾਂਦੇ ਨੇ। ਪ੍ਰਭੂ ਯਿਸੂ ਮਸੀਹ ਜੀ ਕੌਣ ਨੇ? ਪ੍ਰਭੂ ਯਿਸੂ ਉਹ ਲੇਲੇ ਨੇ, ਪ੍ਰਭੂ ਯਿਸੂ ਉਹ ਬਰਰਾ ਆ ਜਿਹੜਾ ਇਹ ਦੁਨੀਆਂ ਦੇ ਪਾਪ ਚੁੱਕ ਲੈ ਗਿਆ।
ਕਿ ਜਦੋਂ ਪ੍ਰਭੂ ਯਿਸੂ ਜਾਂਦੇ ਨੇ ਉਸ ਗਧੇ 'ਤੇ ਸਵਾਰ ਹੋ ਕੇ ਪ੍ਰਭੂ ਯਿਸੂ ਮਸੀਹ ਜੀ ਸਲੀਬ 'ਤੇ ਮਾਰੇ ਜਾਂਦੇ ਨੇ ਉਹ ਗਧੇ ਨੂੰ ਫਰੀ ਕਰ ਦਿੱਤਾ ਜਾਂਦਾ ਆ ਕਿਉਂ ਕਿਉਂਕਿ ਉਹਨੂੰ ਰਿਡੀਮ ਕਰ ਦਿੱਤਾ ਗਿਆ ਉਹਨੂੰ ਐਕਸਚੇਂਜ ਕਰ ਦਿੱਤਾ ਗਿਆ ਕਿੱਥੇ ਤਾਂ ਗਧੇ ਨੇ ਮਰਨਾ ਸੀਗਾ ਉਹਦੀ ਧੋਣ ਤੋੜਨੀ ਸੀਗੀ ਲੇਕਿਨ ਉਹਨੂੰ ਰਿਡੀਮ ਕਰ ਦਿੱਤਾ ਗਿਆ ਅਤੇ ਹੁਣ ਉਹਦੀ ਜਗ੍ਹਾ 'ਤੇ ਪ੍ਰਭੂ ਯਿਸੂ ਮਸੀਹ ਜਾਣੀ ਕਿ ਇੱਕ ਬਰਾ ਜਿਹੜਾ ਆ ਉਹ ਕੁਰਬਾਨ ਹੋਇਆ ਇੱਕ ਐਗਜ਼ਾਮਪਲ ਸੀਗੀ ਜਾਣੀ ਕਿ ਸਾਰੇ ਦੁਨੀਆਂ ਦੇ ਵਾਸਤੇ ਜਾਣੀ ਕਿ ਆਪਣੇ ਜਿੰਨੇ ਵੀ ਬੱਚੇ ਨੇ ਫਸਟ ਬੋਰਨ ਨੇ ਉਹਨਾਂ ਦੇ ਵਾਸਤੇ ਵੀ ਪ੍ਰਭੂ ਯਿਸੂ ਮਸੀਹ ਜੀ ਸਲੀਬ 'ਤੇ ਮਾਰੇ ਗਏ ਜਾਣੀ ਕਿ ਲੇਲੇ ਨੂੰ ਜਾਣੀ ਕਿ ਲੈਮ ਨੂੰ ਐਕਸਚੇਂਜ ਕਰ ਦਿੱਤਾ ਗਿਆ ਇਨਸਾਨਾਂ ਦੇ ਵਾਸਤੇ ਵੀ ਹੁਣ ਜਾਣੀ ਕਿ ਜੇ ਤੁਸੀਂ ਅੱਜ ਆਪਣਾ ਦਿਲ ਖੋਲ੍ਹ ਕੇ ਪ੍ਰਭੂ ਯਿਸੂ ਮਸੀਹ ਜੀ ਨੂੰ ਸਵੀਕਾਰ ਕਰ ਦਿੰਦੇ ਹੋ ਤਾਂ ਪ੍ਰਭੂ ਦੇ ਪਾਸੋਂ ਤੁਹਾਨੂੰ ਮਰਨ ਦੀ ਲੋੜ ਨਹੀਂ ਗੀ ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਮਰ ਗਏ ਨੇ ਸਲੀਬ ਦੇ ਉੱਤੇ ਤੁਹਾਨੂੰ ਜਾਣ ਦੇਣ ਦੀ ਲੋੜ ਨਹੀਂ ਗੀ ਤੁਹਾਡੀ ਧੋਣ ਤੋੜਨ ਦੀ ਲੋੜ ਨਹੀਂ ਤੁਹਾਨੂੰ ਨਰਕਾਂ ਨੂੰ ਜਾਣ ਦੇ ਵਿੱਚ ਲੋੜ ਨਹੀਂ ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਸਲੀਬ 'ਤੇ ਮਾਰੇ ਗਏ ਨੇ ਅਤੇ ਸਲੀਬ 'ਤੇ ਮਾਰ ਕੇ ਉਹਨਾਂ ਨੇ ਪਾਪ ਨੂੰ ਖਤਮ ਕਰ ਦਿੱਤਾ ਉਹਨਾਂ ਨੇ ਬਦਰੂਆਂ ਨੂੰ ਖਤਮ ਕਰ ਦਿੱਤਾ ਸ਼ੈਤਾਨ ਨੂੰ ਖਤਮ ਕਰ ਦਿੱਤਾ ਅਤੇ ਉਹਨਾਂ ਨੇ ਦੂਜੀ ਮੌਤ ਨਰਕਾਂ ਨੂੰ ਖਤਮ ਕਰ ਦਿੱਤਾ ਪ੍ਰਭੂ ਦੇ ਪਰੋ ਇਸ ਤਰ੍ਹਾਂ ਪਰਮੇਸ਼ੁਰ ਨੇ ਰਿਡੀਮ ਕਰ ਦਿੱਤਾ ਇਸ ਤਰ੍ਹਾਂ ਪਰਮੇਸ਼ੁਰ ਨੇ ਕਵਰ ਕਰ ਦਿੱਤਾ ਇਨਸਾਨ ਨੂੰ ਤਾਂ ਹੀ ਪਰਮੇਸ਼ੁਰ ਦਾ ਵਚਨ ਕਹਿੰਦਾ ਆ ਕਿ ਪਰਮੇਸ਼ੁਰ ਨੇ ਜਗਤ ਨਾਲ ਇੰਨਾ ਪਿਆਰ ਕੀਤਾ ਕਿ ਆਪਣਾ ਇੱਕ ਲੌਤਾ ਪੁੱਤਰ ਕੁਰਬਾਨ ਕਰ ਦਿੱਤਾ ਉਹ ਲੀਲਾ ਕੁਰਬਾਨ ਕਰ ਦਿੱਤਾ ਜਦੋਂ ਜਹਾਨਾ ਨੇ ਪ੍ਰਭੂ ਯਿਸੂ ਨੂੰ ਦੇਖਿਆ ਸੀ ਅਤੇ ਪ੍ਰਭੂ ਨੂੰ ਸਾਹਮਣੇ ਆਖਿਆ ਸੀਗਾ ਇਹ ਲੀਲਾ ਆ ਜਿਹੜੇ ਦੁਨੀਆਂ ਦਾ ਪਾਪ ਚੁੱਕ ਕੇ ਲਿਜਾਣ ਜਾ ਰਿਹਾ ਆ ਜਾਣੀ ਕਿ ਹਰ ਉਹ ਇਨਸਾਨ ਜਿਹੜਾ ਮੌਤ ਦੇ ਮੂੰਹ ਵਿੱਚ ਜਾ ਰਿਹਾ ਆ ਨਰਕਾਂ ਨੂੰ ਜਾ ਰਿਹਾ ਆ ਜੇ ਉਹ ਇਨਸਾਨ ਆਪਣਾ ਦਿਲ ਖੋਲ੍ਹ ਕੇ ਪ੍ਰਭੂ ਯਿਸੂ ਮਸੀਹ ਨੂੰ ਸਵੀਕਾਰ ਕਰ ਲਏ ਤਾਂ ਉਹ ਵੀ ਐਕਸਚੇਂਜ ਹੋ ਜਾਏਗਾ ਹੁਣ ਉਹਨੂੰ ਮਰਨ ਦੀ ਲੋੜ ਨਹੀਂ ਕਿਉਂ ਕਿਉਂਕਿ ਉਹਦੇ ਖਾਤਰ ਬਰਰਾ ਪਰਮੇਸ਼ੁਰ ਦਾ ਪੁੱਤਰ ਮਾਰਿਆ ਗਿਆ ਪਰਮੇਸ਼ੁਰ ਦਾ ਲੇਲਾ ਮਾਰਿਆ ਗਿਆ ਪ੍ਰਭੂ ਯਿਸੂ ਮਸੀਹ ਜੀ ਮਾਰੇ ਗਏ ਉਹ ਰਾਜਾ ਦਾ ਰਾਜਾ ਆ ਉਹ ਪ੍ਰਭੂਆਂ ਦਾ ਪ੍ਰਭੂ ਆ ਉਹ ਸਾਨੂੰ ਛੁਟਕਾਰਾ ਦੇਣ ਵਾਸਤੇ ਆਇਆ ਉਹ ਸਾਨੂੰ ਬਚਾਉਣ ਵਾਸਤੇ ਆਇਆ ਹੁਣ ਜੇ ਤੁਸੀਂ ਪਹਿਲਾ ਬੱਚਾ ਆਪਣਾ ਪ੍ਰਭੂ ਨੂੰ ਦਿਓਗੇ ਤੁਹਾਡੇ ਸਾਰੇ ਬੱਚੇ ਪਵਿੱਤਰ ਹੋ ਜਾਣਗੇ ਜੇ ਤੁਸੀਂ ਫਸਟ ਬੋਰਨ ਪ੍ਰਭੂ ਨੂੰ ਦਿਓਗੇ ਤੁਹਾਡੇ ਸਾਰੇ ਬੱਚੇ ਪਵਿੱਤਰ ਹੋ ਜਾਣਗੇ ਤੁਹਾਡਾ ਸਾਰਾ ਘਰ ਪਵਿੱਤਰ ਹੋ ਜਾਏਗਾ ਜੇ ਤੁਸੀਂ ਆਪਣੀ ਸਾਰੀ ਕਮਾਈ 'ਚੋਂ ਦਸਵਾਂ ਪ੍ਰਭੂ ਨੂੰ ਦਿਓਗੇ ਤੁਹਾਡਾ 90% ਪਵਿੱਤਰ ਹੋ ਜਾਏਗਾ 90% ਉੱਤੇ ਬਰਕਤ ਆ ਜਾਵੇਗੀ ਜੇ ਤੁਸੀਂ ਸਾਰੇ ਹਫ਼ਤੇ ਵਿੱਚੋਂ ਇੱਕ ਦਿਨ ਪ੍ਰਭੂ ਦੇ ਵਾਸਤੇ ਕੱਢੋਗੇ ਤੁਹਾਡੇ 6 ਦਿਨ ਵੀ ਬਰਕਤ ਵਾਲੇ ਹੋ ਜਾਣਗੇ ਤੁਹਾਡੇ 6 ਦਿਨਾਂ ਦੇ ਉੱਤੇ ਬਰਕਤ ਆ ਜਾਵੇਗੀ ਜਦੋਂ ਤੁਸੀਂ ਆਪਣੀ ਕਮਾਈ 'ਚੋਂ ਜਦੋਂ ਤੁਸੀਂ ਆਪਣੀ ਜ਼ਿੰਦਗੀ 'ਚੋਂ ਜਦੋਂ ਤੁਸੀਂ ਆਪਣੇ ਪਰਿਵਾਰ 'ਚੋਂ ਇੱਕ ਚੀਜ਼ ਪ੍ਰਭੂ ਦੇ ਚਰਨਾਂ 'ਚ ਰੱਖਦੇ ਹੋ ਤਾਂ ਪ੍ਰਭੂ ਤੁਹਾਡੀ ਸਾਰੀ ਪੂੰਜੀ ਸਾਰਾ ਪਰਿਵਾਰ ਸਾਰੇ ਦਿਨ ਸਾਰਾ ਸਮਾਂ ਬਰਕਤ ਵਾਲਾ ਕਰ ਦਿੰਦਾ ਆ ਰਿਡੀਮ ਕਰ ਦਿੰਦਾ ਹੈ ਪ੍ਰਭੂ ਦੇ ਪੈਰੋਂ ਤਾਂ ਕਿ ਤੁਹਾਡੇ ਉੱਤੇ ਬਰਕਤ ਤੁਹਾਡੇ ਉੱਤੇ ਆਸ਼ੀਰਵਾਦ ਪਰਮੇਸ਼ੁਰ ਦਾ ਆ ਸਕੇ ਜ਼ਬਰਦਸਤ ਪ੍ਰਭੂ ਦੇ ਪੈਰੋਂ ਪ੍ਰਭੂ ਯਿਸੂ ਮਸੀਹ ਜੀ ਮਾਰੇ ਗਏ ਸਾਡੇ ਖਾਤਰ ਇਹ ਬਹੁਤ ਵੱਡੀ ਇਗਜ਼ਾਮਪਲ ਸੀ ਜਦੋਂ ਪ੍ਰਭੂ ਯਿਸੂ ਮਸੀਹ ਜੀ ਉਸ ਗਧੇ ਦੇ ਬੱਚੇ ਦੇ ਉੱਤੇ ਸਵੀਕਾਰ ਬੈਠ ਕੇ ਜਰੂਸਲਮ ਨੂੰ ਜਾ ਰਹੇ ਸੀਗੇ ਜਾਣੀ ਕਿ ਪ੍ਰਭੂ ਯਿਸੂ ਐਕਸਚੇਂਜ ਕਰ ਰਹੇ ਸੀ ਗਧਾ ਰਿਪ੍ਰਜੈਂਟ ਕਰਦਾ ਆ ਹਿਊਮਨ ਨੇਚਰ ਨੂੰ ਸਾਰੇ ਇਨਸਾਨਾਂ ਨੂੰ ਜਿਸ ਤਰ੍ਹਾਂ ਇਨਸਾਨਾਂ ਨੂੰ ਪਰਮੇਸ਼ੁਰ ਨੇ ਜਿੱਦਾਂ ਗਧੇ ਨੂੰ ਪ੍ਰਭੂ ਨੇ ਬਚਾ ਲਿਆ ਗਧੇ 'ਤੇ ਬਹਿ ਕੇ ਸਵਾਰ ਹੋਏ ਅਤੇ ਜਾਂਦੇ ਨੇ ਜਰੂਸਲਮ ਵਿੱਚ ਅਤੇ ਜਾ ਕੇ ਗਧੇ ਨੂੰ ਛੱਡ ਦਿੱਤਾ ਜਾਂਦਾ ਆ ਅਤੇ ਪ੍ਰਭੂ ਯਿਸੂ ਸਲੀਬ ਚੜ੍ਹ ਜਾਂਦੇ ਨੇ ਉਸੇ ਤਰੀਕੇ ਦੇ ਨਾਲ ਪ੍ਰਭੂ ਦੇ ਪੈਰੋਂ ਸਾਰੀ ਦੁਨੀਆ ਸਾਰੇ ਲੋਕ ਜਿਹੜੇ ਪ੍ਰਭੂ 'ਚ ਵਿਸ਼ਵਾਸ ਕਰਦੇ ਨੇ ਉਹ ਰਿਡੀਮ ਕਰ ਦਿੱਤੇ ਗਏ ਨੇ ਉਹ ਬਚਾ ਦਿੱਤੇ ਗਏ ਨੇ ਪ੍ਰਭੂ ਯਿਸੂ ਨੇ ਸਲੀਬ 'ਤੇ ਆਪਣੀ ਜਾਨ ਦੇ ਕੇ ਪਾਪ ਤੋਂ ਲੋਕਾਂ ਨੂੰ ਬਚਾ ਲਿਆ ਆ ਬਦਰੂਆਂ ਤੋਂ ਲੋਕਾਂ ਨੂੰ ਬਚਾ ਲਿਆ ਆ ਕਰਸਿਸ਼ ਤੋਂ ਲੋਕਾਂ ਨੂੰ ਬਚਾ ਲਿਆ ਆ ਐਡਿਕਸ਼ਨ 'ਚੋਂ ਲੋਕਾਂ ਨੂੰ ਬਚਾ ਲਿਆ ਆ ਗਲਤ ਕੰਮਾਂ ਤੋਂ ਲੋਕਾਂ ਨੂੰ ਬਚਾ ਲਿਆ ਆ ਮਹਾਂਮਾਰੀ ਤੋਂ ਲੋਕਾਂ ਨੂੰ ਬਚਾ ਲਿਆ ਆ ਪ੍ਰਭੂ ਯਿਸੂ ਮਸੀਹ ਜੀ ਨੇ ਐਸਾ ਕੰਮ ਕੀਤਾ ਇਹ ਦੁਨੀਆਂ 'ਚ ਜਿੱਦਾਂ ਅੱਜ ਤੱਕ ਕਿਸੇ ਨੇ ਵੀ ਨਹੀਂ ਕੀਤਾ ਤਾਂ ਹੀ ਉਹ ਰਾਜਾਂ ਦਾ ਰਾਜਾ ਆ ਪ੍ਰਭੂਆਂ ਦਾ ਪ੍ਰਭੂ ਆ ਜਿਹਨੂੰ ਸਾਰੀ ਮਹਿਮਾ ਸਾਰਾ ਜਲਾਲ ਸਾਰੀ ਇੱਜ਼ਤ ਸਾਰਾ ਮਾਣ ਆਪਾਂ ਦਿੰਦੇ ਹਾਂ ਪ੍ਰਭੂ ਦੇ ਪੈਰੋਂ ਐਵੇਂ ਜ਼ਬਰਦਸਤ ਹੁਣ ਇੱਥੇ ਇੱਕ ਹੋਰ ਗੱਲ ਲਿਖਣ ਵਾਲੀ ਬਹੁਤ ਇੰਪੋਰਟੈਂਟ ਹੈਗੀ ਆ ਸੈਕਿੰਡ ਕਿੰਗ ਚੈਪਟਰ 9 ਜਾਵਾਂਗੇ ਉਹਦੇ ਵਰਸ 1-6 ਪੜਾਂਗੇ ਉਹ ਤੋਂ ਬਾਅਦ ਵਰਸ 10-13 ਪੜਾਂਗੇ ਸੈਕਿੰਡ ਕਿੰਗ ਚੈਪਟਰ 9 ਵਰਸ 1-6 ਫਿਰ ਵਰਸ 10-13 ਤੱਕ ਪੜਾਂਗੇ ਇੱਥੇ ਯਹੂਦੀਆਂ ਦਾ ਇੱਕ ਟਰੈਡੀਸ਼ਨ ਸੀਗਾ ਯਹੂਦੀਆਂ ਦੀ ਇੱਕ ਪਰੰਪਰਾ ਸੀ ਜਿਹਦੇ ਵਿੱਚ ਆਪਾਂ ਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈਗੀ ਆ ਪ੍ਰਭੂ ਦੇ ਪੈਰੋਂ ਕਿ ਤੁਸੀਂ ਦੇਖਿਆ ਹੋਏਗਾ ਕਿ ਜਦੋਂ ਪ੍ਰਭੂ ਯਿਸੂ ਮਸੀਹ ਜੀ ਉਸ ਬੱਚੇ ਦੇ ਗਧੇ ਦੇ ਬੱਚੇ ਦੇ ਸਵਾਰ ਹੋ ਕੇ ਆ ਰਹੇ ਸੀ ਉਹਦੇ ਸਾਹਮਣੇ ਲੋਕ ਆਪਣੇ ਕੱਪੜੇ ਵਿਛਾ ਰਹੇ ਸੀ ਉਹਦੇ ਸਾਹਮਣੇ ਲੋਕ ਤਾਣੀਆਂ ਤੋੜ ਕੇ ਵਿਸਾਰੇ ਸੀਗੇ ਪਾਮ ਦੀਆਂ ਪ੍ਰਭੂ ਯਿਸੂ ਮਸੀਹ ਦੇ ਸਾਹਮਣੇ ਨਾਅਰੇ ਲਾ ਰਹੇ ਸੀਗੇ ਹੋਸਾਨਾ ਹੋਸਾਨਾ ਦੇ ਇਹ ਜਿਹੜਾ ਟਰੈਡੀਸ਼ਨ ਆ ਇਹ ਜਿਹੜਾ ਦਸਤੂਰ ਹੈ ਪਰੰਪਰਾ ਜਿਹੜਾ ਹੀ ਹੈ ਯਹੂਦੀਆਂ ਦੀ ਪਰੰਪਰਾ ਸੀਗੀ ਇਹ ਓਲਡ ਟੈਸਟਾਮੈਂਟ ਤੋਂ ਚੱਲਦੀ ਆ ਰਹੀ ਹੈਗੀ ਹੈ ਉਹ ਵਿੱਚ ਵਿੱਚ ਦੇਖਾਂਗੇ ਸੈਕਿੰਡ ਕਿੰਗ ਚੈਪਟਰ 9 ਵਰਸ ਪਹਿਲੇ ਤੋਂ 6 ਅਤੇ ਫਿਰ ਵਰਸ 10-13 ਦੇਖਾਂਗੇ ਜਿਹਦੇ ਵਿੱਚ ਆਪਾਂ ਨੂੰ ਇੱਕ ਇਨਸਾਨ ਜਿਹਦਾ ਨਾਮ ਜੇਹੂ ਆ ਇਹ ਆਪਣੇ ਦੂਸਰੇ
ਪ੍ਰਿੰਸ ਦੇ ਨਾਲ ਬੈਠਾ ਹੁੰਦਾ, ਦੋਸਤਾਂ ਦੇ ਨਾਲ ਬੈਠਾ ਹੁੰਦਾ, ਅਤੇ ਜਦੋਂ ਬੈਠਾ ਹੁੰਦਾ ਇੱਕ ਨਬੀ ਆਉਂਦਾ ਆ ਜਿਹੜਾ ਇਲਾਸ਼ਾ ਨੇ ਭੇਜਿਆ ਹੁੰਦਾ ਆ, ਉਹ ਨਬੀ ਆ ਕੇ ਇਹਨੂੰ ਕਹਿੰਦਾ ਆ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ, ਅਤੇ ਇਸ ਜੇਹੂ ਨੂੰ ਇੱਕ ਕਮਰੇ 'ਚ ਲੈ ਜਾਂਦਾ ਆ, ਅਤੇ ਜੇਹੂ ਨੂੰ ਕਮਰੇ ਵਿੱਚ ਲੈ ਕੇ ਤੇਲ ਕੱਢ ਕੇ ਉਹਨੂੰ ਮਸਾ ਕਰਦਾ ਆ ਅਤੇ ਪ੍ਰੋਫੈਸੀ ਕਰਦਾ ਆ ਕਿ ਤੂੰ ਇਜ਼ਰਾਇਲ ਦਾ ਰਾਜਾ ਹੋਵੇਂਗਾ, ਅਤੇ ਉਦੋਂ ਬਾਅਦ ਵਿੱਚ ਉਹ ਭੱਜ ਜਾਂਦਾ ਆ ਜਿਹੜਾ ਨਬੀ ਸੀਗਾ, ਅਤੇ ਬਾਅਦ ਵਿੱਚ ਜਦੋਂ ਜੇਹੂ ਬਾਹਰ ਨਿਕਲਦਾ ਆ ਅਤੇ ਉਹਦੇ ਦੋਸਤ ਜਿਹੜੇ ਨਾਲ ਬੈਠੇ ਸੀ ਉਹ ਪੁੱਛਦੇ ਸੀ ਵੀ ਕੀ ਕਹਿਣਾ ਆਇਆ ਸੀਗਾ ਇਹ ਬੰਦਾ, ਅਤੇ ਉਹ ਕਹਿੰਦਾ ਨਹੀਂ ਨਹੀਂ ਐਵੇਂ ਐਵੇਂ ਬਸ ਇੱਦਾਂ ਦੀ ਗੱਲਾਂ ਕਰਨਾ ਆਇਆ ਸੀ ਐਵੇਂ ਐਵੇਂ ਐਵੇਂ, ਅਤੇ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਕਿ ਨਹੀਂ ਦੱਸ ਸਾਨੂੰ ਤੂੰ ਕੀ ਕਹਿਣਾ ਆਇਆ ਸੀ, ਅਤੇ ਕਹਿੰਦਾ ਵੀ ਇਹ ਮੈਨੂੰ ਅਨੋਇੰਟ ਕਰਕੇ ਗਿਆ, ਇਹ ਕਹਿਣਾ ਆਇਆ ਸੀਗਾ ਕਿ ਤੂੰ ਇਜ਼ਰਾਇਲ ਦਾ ਰਾਜਾ ਆ। ਜਦੋਂ ਹੀ ਉਹਨੇ ਆਖਿਆ, ਜੇਹੂ ਨੇ ਆਖਿਆ ਆਪਣੇ ਦੋਸਤਾਂ ਨੂੰ ਕਿ ਮੈਂ ਇਜ਼ਰਾਇਲ ਦਾ ਰਾਜਾ ਬਣਾਂਗਾ, ਉਦੋਂ ਹੀ ਉਹਨਾਂ ਸਾਰੇ ਦੋਸਤਾਂ ਨੇ ਝੜਦੇ ਨੇ ਆਪਣੇ ਕੱਪੜੇ ਕੱਢੇ ਅਤੇ ਕੱਪੜੇ ਵਿਛਾਏ ਉਹਦੇ ਸਾਹਮਣੇ, ਉਹਦੇ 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 ਸਾਹਮਣੇ ਕੱਪੜੇ ਵਿਛਾਣੇ ਸ਼ੁਰੂ ਕਰ ਦਿੱਤੇ, ਉਹ ਉਸ ਜਿਹੜੀਆਂ ਪੌੜੀਆਂ ਸੀਗੀਆਂ ਕੱਪੜੇ ਵਿਛਾਣੇ ਸ਼ੁਰੂ ਕਰ ਦਿੱਤੇ, ਅਤੇ ਉਹਨੂੰ ਉੱਚਾ ਕੀਤਾ ਗਿਆ ਅਤੇ ਬੋਲਣ ਲੱਗੇ ਕਿ ਜੇਹੂ ਇਜ਼ਰਾਇਲ ਦਾ ਰਾਜਾ ਆ, ਜੇਹੂ ਇਜ਼ਰਾਇਲ ਦਾ ਰਾਜਾ ਆ, ਜੇਹੂ ਇਜ਼ਰਾਇਲ ਦਾ ਰਾਜਾ ਆ। ਇਹ ਪਰੰਪਰਾ ਸੀਗੀ, ਆਓ ਦੇਖਾਂਗੇ ਪ੍ਰਭੂ ਦੇ ਵਚਨ ਵਿੱਚੋਂ। ਜੀ ਹਾਂ, ਸੈਕਿੰਡ ਕਿੰਗ ਚੈਪਟਰ 9 ਵਰਸ 1 ਟੂ 6 ਅਤੇ ਫਿਰ ਵਰਸ 10 ਤੋਂ 13 ਪੰਜਾਬੀ 'ਚ। ਜੀ ਹਾਂ, ਦੂਜਾ ਰਾਜਾ ਅਧਿਆਇ 9 1 ਤੋਂ 6। ਅਲੀਸ਼ਾ ਨੇ ਨਬੀਆਂ ਵਿੱਚੋਂ ਇੱਕ ਜਵਾਨ ਨਬੀ ਨੂੰ ਸੱਦ ਕੇ ਕਿਹਾ, ਤੂੰ ਤਿਆਰ ਹੋ ਅਤੇ ਇੱਕ ਤੇਲ ਦੀ ਕੁੱਪੀ ਲੈ ਕੇ ਗਲਿਆਦ ਇਲਾਕੇ ਦੇ ਰਮੋਤ ਨਗਰ ਨੂੰ ਜਾ। ਉੱਥੇ ਪਹੁੰਚ ਕੇ ਨਿਮਸ਼ੀ ਦੇ ਪੋਤਰੇ ਅਤੇ ਯਹੋਸ਼ਾਫਾਟ ਦੇ ਪੁੱਤਰ ਯੇਹੂ ਨੂੰ ਲੱਭੀ। ਤੂੰ ਯੇਹੂ ਨੂੰ ਉਸ ਦੇ ਸਾਥੀਆਂ ਨਾਲੋਂ ਵੱਖ ਕਰਕੇ ਅੰਦਰ ਲੈ ਜਾਵੀਂ, ਤਾਂ ਤੂੰ ਉਸ ਦੇ ਸਿਰ ਉੱਤੇ ਜੈਤੂਨ ਦੇ ਤੇਲ ਦੀ ਕੁੱਪੀ ਡੋਲੀ ਅਤੇ ਕਹੀਂ, ਪ੍ਰਭੂ ਕਹਿੰਦਾ ਹੈ ਕਿ ਮੈਂ ਤੇਰਾ ਇਜ਼ਰਾਇਲ ਦਾ ਰਾਜਾ ਹੋਣ ਲਈ ਅਭਿਸ਼ੇਕ ਕਰਦਾ ਹਾਂ। ਫਿਰ ਤੂੰ ਉੱਥੋਂ ਤੁਰੰਤ ਆ ਜਾਵੀਂ ਅਤੇ ਉੱਥੇ ਬਿਲਕੁਲ ਨਾ ਠਹਿਰੀ। ਸੋ ਉਹ ਜਵਾਨ ਨਬੀ ਅਲੀਸ਼ਾ ਦੇ ਕਹੇ ਅਨੁਸਾਰ ਗਲਿਆਦ ਇਲਾਕੇ ਦੇ ਨਗਰ ਰਾਮੋਤ ਨੂੰ ਗਿਆ। ਉੱਥੇ ਉਸ ਨੂੰ ਸਭ ਇਜ਼ਰਾਈਲੀ ਸੈਨਾ ਦੇ ਅਫਸਰ ਇੱਕ ਥਾਂ ਇਕੱਠੇ ਬੈਠੇ ਮਿਲ ਗਏ। ਤਾਂ ਉਸਨੇ ਕਿਹਾ, ਹੇ ਅਫਸਰ, ਮੇਰੇ ਕੋਲ ਤੇਰੇ ਲਈ ਸੰਦੇਸ਼ ਹੈ। ਯੇਹੂ ਨੇ ਪੁੱਛਿਆ, ਤੂੰ ਸਾਡੇ ਵਿੱਚੋਂ ਕਿਸ ਨਾਲ ਗੱਲ ਕਰਨਾ ਚਾਹੁੰਦਾ ਹੈ? ਨੇਬੀ ਨੇ ਉੱਤਰ ਦਿੱਤਾ, ਸ਼੍ਰੀਮਾਨ ਜੀ, ਤੁਹਾਡੇ ਨਾਲ। ਤਦ ਉਹ ਦੋਵੇਂ ਅੰਦਰ ਚਲੇ ਗਏ ਅਤੇ ਉਸ ਜਵਾਨ ਨਬੀ ਨੇ ਯੇਹੂ ਦੇ ਸਿਰ ਉੱਤੇ ਤੇਲ ਡੋਲ ਦਿੱਤਾ ਅਤੇ ਉਸ ਨੂੰ ਕਿਹਾ, ਇਜ਼ਰਾਇਲ ਦਾ ਪ੍ਰਭੂ ਪਰਮੇਸ਼ਰ ਕਹਿੰਦਾ ਹੈ, ਮੈਂ ਤੇਰਾ ਇਜ਼ਰਾਇਲ ਦਾ ਰਾਜਾ ਹੋਣ ਦੇ ਲਈ ਅਭਿਸ਼ੇਕ ਕਰਦਾ ਹਾਂ। ਦੂਜਾ ਰਾਜਾ ਅਧਿਆਇ 9 10 ਤੋਂ 13। ਇਜ਼ਰਾਇਲ ਦੇ ਮਰਨ 'ਤੇ ਕੋਈ ਵੀ ਉਸ ਨੂੰ ਨਹੀਂ ਦਫਨਾਏਗਾ ਅਤੇ ਉਸ ਦੀ ਲਾਸ਼ ਨੂੰ ਇਜ਼ਰਾਇਲ ਵਿੱਚ ਕੁੱਤੇ ਖਾਣਗੇ। ਇਹ ਕਹਿ ਕੇ ਉਹ ਜਵਾਨ ਨਬੀ ਉੱਥੋਂ ਤੁਰੰਤ ਨੱਠ ਗਿਆ। ਯੇਹੂ ਇਸ ਦੇ ਪਿੱਛੋਂ ਵਾਪਸ ਆਪਣੇ ਸਾਥੀ ਅਫਸਰਾਂ ਕੋਲ ਗਿਆ, ਤਾਂ ਉਹਨਾਂ ਨੇ ਉਸ ਤੋਂ ਪੁੱਛਿਆ, ਕੀ ਸਭ ਠੀਕ ਹੈ? ਇਹ ਪਾਗਲ ਤੈਨੂੰ ਕੀ ਕਹਿਣ ਆਇਆ ਸੀ? ਯੇਹੂ ਨੇ ਉੱਤਰ ਦਿੱਤਾ, ਕੀ ਤੁਸੀਂ ਉਸ ਨੂੰ ਅਤੇ ਉਸ ਦੇ ਸੰਦੇਸ਼ ਨੂੰ ਜਾਣਦੇ ਹੋ? ਉਹਨਾਂ ਨੇ ਉੱਤਰ ਦਿੱਤਾ, ਨਹੀਂ, ਅਸੀਂ ਕੁਝ ਨਹੀਂ ਜਾਣਦੇ, ਤੂੰ ਆਪ ਸਾਨੂੰ ਦੱਸ। ਯੇਹੂ ਨੇ ਕਿਹਾ, ਉਸਨੇ ਮੈਨੂੰ ਦੱਸਿਆ ਕਿ ਪ੍ਰਭੂ ਕਹਿੰਦਾ ਹੈ, ਮੈਂ ਤੇਰਾ ਇਜ਼ਰਾਇਲ ਦਾ ਰਾਜਾ ਹੋਣ ਦੇ ਲਈ ਅਭਿਸ਼ੇਕ ਕਰਦਾ ਹਾਂ। ਇਹ ਸੁਣਦੇ ਸਾਰ ਹੀ ਯੇਹੂ ਦੇ ਸਾਥੀ ਅਫਸਰਾਂ ਨੇ ਆਪਣੇ ਕੱਪੜੇ ਉਸ ਦੇ ਪੈਰਾਂ ਹੇਠ ਵਿਛਾ ਦਿੱਤੇ ਅਤੇ ਬਿਗਲ ਵਜਾ ਕੇ ਨਾਰਾ ਲਾਇਆ, ਯੇਹੂ ਰਾਜਾ ਹੈ। ਜ਼ਬਰਦਸਤ, ਹਾਲੇਲੂਯਾ, ਆਮੇਨ। ਤੁਸੀਂ ਦੇਖਿਆ ਕਿਸ ਤਰ੍ਹਾਂ ਉਸ ਬੰਦੇ ਨੇ ਆ ਕੇ, ਉਸ ਨਬੀ ਨੇ ਆ ਕੇ ਯੇਹੂ ਨੂੰ ਕਮਰੇ 'ਚ ਸੱਦ ਕੇ ਕਿਸ ਤਰ੍ਹਾਂ ਅਨੋਇੰਟ ਕੀਤਾ ਅਤੇ ਆਖਿਆ ਤੂੰ ਰਾਜਾ ਆ ਇਜ਼ਰਾਇਲ ਦਾ। ਅਤੇ ਬਾਅਦ ਵਿੱਚ ਜਦੋਂ ਉਹਦੇ ਦੋਸਤਾਂ ਨੂੰ, ਯੇਹੂ ਦੇ ਦੋਸਤਾਂ ਨੇ ਪੁੱਛਿਆ ਅਤੇ ਆਖਿਆ ਵੀ ਕੀ ਕਹਿਣਾ ਆਇਆ ਸੀ, ਉਹਨੇ ਦੱਸਿਆ ਕਿ ਇਹ ਕਹਿਣਾ ਆਇਆ ਸੀਗਾ ਕਿ ਮੈਂ ਇਜ਼ਰਾਇਲ ਦਾ ਰਾਜਾ ਹਾਂ। ਚੜਦੇ ਨੇ ਉਹਨਾਂ ਨੇ ਆਪਣੇ ਕੱਪੜੇ ਲੈ ਕੇ ਉਹਦੇ ਸਾਹਮਣੇ ਵਿਛਾਏ, ਯੇਹੂ ਦੇ ਸਾਹਮਣੇ ਵਿਛਾਏ ਅਤੇ ਉਹਨੂੰ ਇਜ਼ਰਾਇਲ ਦਾ ਰਾਜਾ ਘੋਸ਼ਿਤ ਕੀਤਾ। ਬਿਲਕੁਲ ਉਸੇ ਤਰ੍ਹਾਂ ਇਹ ਪਰੰਪਰਾ ਸੀਗੀ, ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਲਾਜ਼ਰਸ ਨੂੰ 4 ਦਿਨ ਤੋਂ ਬਾਅਦ ਜਿਉਂਦਾ ਕਰ ਦਿੱਤਾ, ਇਹ ਇੱਕ ਮੈਸੀਆਨਿਕ ਚਮਤਕਾਰ ਸੀਗਾ, ਉਹਨਾਂ ਨੂੰ ਪਤਾ ਲੱਗਿਆ ਵੀ ਇਹੀ ਇਜ਼ਰਾਇਲ ਦਾ ਰਾਜਾ ਆ। ਅਤੇ ਜਦੋਂ ਉਹ ਲੋਕ ਆ ਗਏ, ਕਿਸੇ ਨੇ ਨਹੀਂ ਆਖਿਆ, ਨਾ ਚੇਲਿਆਂ ਨੇ ਆਖਿਆ, ਨਾ ਪ੍ਰਭੂ ਯਿਸੂ ਨੇ ਆਖਿਆ, ਲੋਕ ਆਪੇ ਹੀ ਆਪਣੇ ਕੱਪੜੇ ਲਾ ਕੇ ਪ੍ਰਭੂ ਯਿਸੂ ਮਸੀਹ ਦੇ ਸਾਹਮਣੇ ਵਿਛਾਉਣ ਲੱਗੇ, ਉਸ ਗਲੀ ਦੇ ਬੱਚੇ ਦੇ ਸਾਹਮਣੇ ਵਿਛਾਉਣ ਲੱਗੇ ਜਿਸ ਗਲੀ ਦੇ ਬੱਚੇ ਉੱਤੇ ਪ੍ਰਭੂ ਯਿਸੂ ਸਵਾਰ ਹੋ ਕੇ ਜਰੂਸਲਮ ਨੂੰ ਜਾ ਰਹੇ ਸੀਗੇ। ਇਹ 3 ਮੀਲ ਰਾਹ ਸੀਗਾ, 3 ਮੀਲ ਦੇ ਰਾਸਤੇ ਦੇ ਵਿੱਚ ਉਹ ਸਾਰੇ ਕੱਪੜੇ ਵਿਛਾਉਂਦੇ ਜਾ ਰਹੇ ਸੀਗੇ, ਟਾਹਣੀਆਂ ਵਿਛਾਉਂਦੇ ਜਾ ਰਹੇ ਸੀਗੇ ਅਤੇ ਉੱਚੀ ਉੱਚੀ ਨਾਰੇ ਲਾਉਂਦੇ ਜਾ ਰਹੇ ਸੀਗੇ, ਹੋਸਾਨਾ ਹੋਸਾਨਾ ਹੋਸਾਨਾ, ਧੰਨ ਹਾਂ ਇਹ ਉਹ ਜੋ ਪ੍ਰਭੂ ਦੇ ਨਾਮ ਦੇ ਵਿੱਚ ਆਉਂਦਾ ਆ, ਪ੍ਰਭੂ ਯਿਸੂ ਮਸੀਹ ਨੂੰ ਰਾਜਾ ਘੋਸ਼ਿਤ ਕਰਨ ਲੱਗੇ। ਜ਼ਬਰਦਸਤ, ਪ੍ਰਭੂ ਦੇ ਬੜੋ ਜ਼ਬਰਦਸਤ। ਹੁਣ ਹੋਸਾਨਾ ਦੇ ਨਾਰੇ ਲਾ ਰਹੇ ਸੀਗੇ। ਹੋਸਾਨਾ ਦਾ ਕੀ ਮਤਲਬ ਆ? ਹੋਸਾਨਾ ਦਾ ਮਤਲਬ ਆਪਾਂ ਨੂੰ ਪਤਾ ਲੱਗੇਗਾ, ਪਰਮੇਸ਼ੁਰ ਵਚਨ ਜਾਵਾਂਗੇ, ਜ਼ਬੂਰ 118 ਵਰਸ 25 ਅਤੇ 26 ਦੇਖਾਂਗੇ। ਜ਼ਬੂਰ 118 ਵਰਸ 25 ਅਤੇ 26 ਦੇ ਵਿੱਚ ਦੇਖਾਂਗੇ ਕਿ ਹੋਸਾਨਾ ਦਾ ਕੀ ਮਤਲਬ ਹੈਗਾ ਆ ਪਰਮੇਸ਼ੁਰ ਦੇ ਵਚਨ ਵਿੱਚ। ਜੀ ਹਾਂ, ਭਜਨ 118:25-26। ਹੇ ਪ੍ਰਭੂ, ਸਾਡਾ ਬਚਾਅ ਕਰ, ਇਹ ਸਾਡੀ ਬੇਨਤੀ ਹੈ,
हे प्रभु सानू सफल कर। प्रभु दे नां ते आउण वाला मनुख धन है। असी हे प्रभु तैनू मंदर विच धन कहांगे। हालेलुया आमीन। हो सारा मतलब आ परमेश्वर दा वचन कहिंदा आ प्रभु सानू हुणे बचा। हो सारा मतलब आ रब्बा मेरा सानू हुणे बचा। रब्बा मेरा सानू हुणे आजाद कर। परमेश्वर सानू हुणे आजाद कर। क्योंकि तुहानू पता है यहूदी लोग उदों रोम की गौरमेंट के थले सीगे। रोम ने उन्होंने एक तरह कह लो कि कैप्टिव बनाया हुआ सीगा। ਉਹ ਉਹਨਾਂ ਦੇ ਥੱਲੇ ਉਹ ਉਹਨਾਂ ਦੇ ਉੱਤੇ ਰਾਜ ਕਰ ਰਹੇ ਸੀਗੇ ਰੋਮਨਸ ਜਿਹੜੇ ਲੋਕ ਸੀਗੇ। ਹੁਣ ਇਹ ਯਹੂਦੀ ਲੋਕ ਤੰਗ ਆ ਚੁੱਕੇ ਸੀਗੇ ਉਹਨਾਂ ਤੋਂ। ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਬਈ ਇਹ ਉਹੀ ਯਸੂ ਆ ਜਿਹਨੇ ਲਾਜ਼ਰਸ ਨੂੰ ਮੁਰਦਿਆਂ ਤੋਂ ਜਿਉਂਦਾ ਕਰ ਦਿੱਤਾ, ਇਹ ਉਹੀ ਪ੍ਰਭੂ ਯਸੂ ਆ ਜਿਹਨੇ ਲਾਜ਼ਰਸ ਨੂੰ ਮੁਰਦਿਆਂ ਤੋਂ ਜਿਉਂਦਾ ਕਰਤਾ, ਜਾਣੀ ਕਿ ਮੌਤ ਨੂੰ ਡਿਸਟਰੋਏ ਕਰਤਾ, ਜਾਣੀ ਕਿ ਮੌਤ ਨੂੰ ਮਾਰ ਦਿੱਤਾ। ਤੇ ਜਿਹੜਾ ਮੌਤ ਨੂੰ ਮਾਰ ਸਕਦਾ ਆ, ਜਿਹੜਾ ਮੌਤ ਉਹਤੇ ਕਬਜ਼ਾ ਕਰ ਸਕਦਾ ਆ, ਜਿਹੜਾ ਮੌਤ ਨੂੰ ਜਿੱਤ ਸਕਦਾ ਆ, ਜਿਹਦੇ ਮੌਤ ਸਾਹਮਣੇ ਭੱਜ ਜਾਂਦੀ ਆ, ਜੇ ਇਹ ਮੌਤ ਤੋਂ ਛੁਟਕਾਰਾ ਦੇ ਸਕਦਾ, ਇਹ ਉਹੀ ਯਸੂ ਮਸੀਹ ਆ ਸਾਨੂੰ ਰੋਮਨ ਗੌਰਮੈਂਟ ਤੋਂ ਵੀ ਛੁਟਕਾਰਾ ਦੇ ਸਕਦਾ। ਤੇ ਇਹ ਨਾਰੇ ਲਾਉਣ ਲੱਗੇ ਹੋਸਾਨਾ, ਜਾਣੀ ਕਿ ਸਾਨੂੰ ਵੀ ਬਚਾ, ਸਾਨੂੰ ਵੀ ਬਚਾ। ਤੂੰ ਲਾਜ਼ਰਸ ਨੂੰ ਬਚਾਇਆ ਸੀ ਮੌਤ ਤੋਂ, ਹੁਣ ਅਸੀਂ ਵੀ ਮਰੇ ਜਾ ਰਹੇ ਹਾਂ ਇਸ ਗੌਰਮੈਂਟ ਥੱਲੇ, ਰੋਮਨਸ ਦੇ ਗੌਰਮੈਂਟ ਥੱਲੇ ਅਸੀਂ ਵੀ ਮਰੇ ਜਾ ਰਹੇ ਹਾਂ, ਅਸੀਂ ਵੀ ਦਬੇ ਜਾ ਰਹੇ ਹਾਂ। ਸਾਨੂੰ ਵੀ ਬਚਾ, ਹੁਣੇ ਬਚਾ, ਹੁਣੇ ਬਚਾ, ਹੁਣੇ ਬਚਾ, ਹੁਣੇ ਸਾਨੂੰ ਛੁਟਕਾਰਾ ਦੇ। ਤੇ ਨਾਰਾ ਲਾ ਰਹੇ ਸੀਗੇ ਹੋਸਾਨਾ, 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 ਵੀ ਹੁਣੇ ਬਚਾ, ਹੁਣੇ ਬਚਾ ਸਾਨੂੰ, ਹੁਣੇ ਸਾਨੂੰ ਬਚਾ, ਹੁਣੇ ਸਾਨੂੰ ਆਜ਼ਾਦ ਕਰ ਇਸ ਰੋਮਨ ਗੌਰਮੈਂਟ ਦੇ ਵਿੱਚੋਂ। ਜ਼ਬਰਦਸਤ ਪ੍ਰਭਤ ਬਣੋ, ਇਹ ਬਹੁਤ ਵੱਡੀ ਪ੍ਰੇਅਰ ਹੋ ਸਕਦੀ ਆ ਪ੍ਰਭਤ ਬਣੋ, ਬਹੁਤ ਜ਼ਬਰਦਸਤ ਪ੍ਰੇਅਰ ਆ। ਜਦੋਂ ਤੁਹਾਨੂੰ ਇੱਕਦਮ ਤੁਹਾਨੂੰ ਕੋਈ ਮਦਦ ਚਾਹੀਦੀ ਰੱਬ ਵੱਲੋਂ, ਤੁਸੀਂ ਹੱਥ ਚੱਕ ਕੇ ਹੋਸਾਨਾ ਕਹਿ ਸਕਦੇ ਹੋ, ਹੋਸਾਨਾ, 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 ਪ੍ਰਭੂ ਮੈਨੂੰ ਛੁਟਕਾਰਾ ਦੇ, ਪ੍ਰਭੂ ਮੈਨੂੰ ਬਚਾ, ਮੈਨੂੰ ਬਚਾ, ਮੈਨੂੰ ਬਚਾ, ਮੈਨੂੰ ਬਚਾ। ਲੋਕਾਂ ਨੂੰ ਨਹੀਂ ਪਤਾ ਸੀਗਾ ਕਿ ਪ੍ਰਭੂ ਯਸੂ ਮਸੀਹ ਜੀ ਉਹਨਾਂ ਨੂੰ ਰੋਮ ਦੀ ਗੌਰਮੈਂਟ ਤੋਂ ਬਚਾਉਣ ਵਾਸਤੇ ਨਹੀਂ ਆਏ ਸੀਗੇ। ਉਹਨਾਂ ਨੂੰ ਇਸ ਗੌਰਮੈਂਟ ਜਿਹੜੀ ਰੋਮਸ ਦੇ ਰਾਜੇ ਸੀਗੇ, ਰੋਮਸ ਦੇ ਗਵਰਨਰ ਸੀਗੇ, ਹਿਰੋ ਦੇ ਪਿਲਾਈਟਰ ਪਲਾਟਸ ਜਿਹੜਾ ਸੀਗਾ ਉਹ ਤੋਂ ਬਚਾਉਣ ਵਾਸਤੇ ਨਹੀਂ ਆਏ ਸੀਗੇ। ਯਸੂ ਮਸੀਹ ਲੋਕਾਂ ਨੂੰ ਪਾਪ ਤੋਂ ਬਚਾਉਣ ਵਾਸਤੇ ਆਏ ਸੀ, ਪਾਪ ਦੇ ਸ਼ਿਕੰਜੇ ਤੋਂ ਬਚਾਉਣ ਵਾਸਤੇ ਆਏ ਸੀ, ਹਨੇਰੇ ਦੇ ਸ਼ਿਕੰਜੇ ਤੋਂ ਬਚਾਉਣ ਵਾਸਤੇ ਆਏ ਸੀ, ਡੀਮਸ ਦੇ ਸ਼ਿਕੰਜੇ ਤੋਂ ਬਚਾਉਣ ਵਾਸਤੇ ਆਏ ਸੀਗੇ। ਪ੍ਰਾਪਤ ਕਰੋ, ਜੇ ਤੁਸੀਂ ਅੱਜ ਆਪਣਾ ਦਿਲ ਖੋਲ੍ਹ ਕੇ ਹੋਸਾਨਾ, ਹੋਸਾਨਾ ਦੇ ਨਾਰੇ ਲਾਵੋ, ਤੁਸੀਂ ਕਹੋ ਹੋਸਾਨਾ, ਮੈਨੂੰ ਹੁਣੇ ਬਚਾ, ਮੈਨੂੰ ਹੁਣੇ ਬਚਾ, ਪ੍ਰਭੂ ਯਸੂ ਤੁਹਾਨੂੰ ਬਚਾ ਸਕਦਾ ਆ, ਤੁਹਾਨੂੰ ਬਚਾਏਗਾ ਪਾਪ ਤੋਂ, ਪ੍ਰਭੂ ਯਸੂ ਤੁਹਾਨੂੰ ਬਚਾਏਗਾ ਅਡਿਕਸ਼ਨ ਤੋਂ, ਪ੍ਰਭੂ ਯਸੂ ਤੁਹਾਨੂੰ ਬਚਾਏਗਾ ਗਲਤ ਆਦਤਾਂ ਤੋਂ, ਪ੍ਰਭੂ ਯਸੂ ਤੁਹਾਨੂੰ ਬਚਾਏਗਾ ਸ਼ਰਾਫਾਂ ਤੋਂ, ਪ੍ਰਭੂ ਯਸੂ ਤੁਹਾਨੂੰ ਬਚਾਵੇਗਾ ਜਨਰੇਸ਼ਨਲ ਕਰਸਿਸ ਤੋਂ, ਪ੍ਰਭੂ ਯਸੂ ਤੁਹਾਨੂੰ ਬਚਾਏਗਾ ਬਿਮਾਰੀਆਂ ਤੋਂ, ਪ੍ਰਭੂ ਯਸੂ ਤੁਹਾਨੂੰ ਬਚਾਏਗਾ ਗੁੱਸੇ ਤੋਂ, ਤੁਹਾਨੂੰ ਬਚਾਏਗਾ ਗਿਲੇ ਤੋਂ। ਪ੍ਰਭੂ ਯਸੂ ਮਸੀਹ ਜੀ ਇੱਕਦਮ ਤੁਹਾਨੂੰ ਬਚਾ ਸਕਦੇ ਨੇ। ਪ੍ਰਭੂ ਤੇ ਪਰਮੇਸ਼ਰ ਦਾ ਵਚਨ ਇਹ ਦੱਸਦਾ ਹੈਗਾ ਆ, ਜ਼ਬਰਦਸਤ ਪ੍ਰਭੂ ਤੇ ਬਣੋ। ਤਾਂ ਹੀ ਉਹ ਸਾਰੇ ਹੋਸਾਨਾ, ਹੋਸਾਨਾ ਦੇ ਨਾਰੇ ਲਾ ਰਹੇ ਸੀਗੇ, ਪਰਮੇਸ਼ਰ ਦਾ ਨਾਮ ਉੱਚਾ ਕਰ ਰਹੇ ਸੀਗੇ, ਕਹਿ ਰਹੇ ਸੀਗੇ ਪ੍ਰਭੂ ਯਸੂ ਤੂੰ ਹੀ ਡਿਲੀਵਰਰ ਆ, ਤੂੰ ਹੀ ਬਖਸ਼ਣਹਾਰ ਆ, ਤੇ ਤੂੰ ਹੀ ਛੁਟਕਾਰਾ ਦੇਣ ਵਾਲਾ ਪਰਮੇਸ਼ਰ ਆ, ਤੂੰ ਲਾਜ਼ਰਸ ਨੂੰ ਬਚਾਇਆ ਆ, ਤੂੰ ਸਾਨੂੰ ਵੀ ਬਚਾ, ਹੁਣੇ ਬਚਾ, ਪਰ ਸਾਨੂੰ ਹੁਣੇ ਬਚਾ ਪਰ। ਜ਼ਬਰਦਸਤ ਪ੍ਰਭੂ ਤੇ ਬਣੋ ਆਮੀਨ। ਇਹ ਪ੍ਰਭੂ ਤੇ ਬਣੋ ਗੱਲਾਂ ਉਹਨਾਂ ਦਿਨਾਂ ਵਿੱਚ ਹੋਈਆਂ, ਉਸ ਦਿਨ ਵਿੱਚ ਜਿਸ ਪ੍ਰਭੂ ਯਸੂ ਮਸੀਹ ਐਤਵਾਰ ਵਾਲੇ ਦਿਨ ਜਰੂਸਲਮ ਨੂੰ ਇੱਕ ਗਧੀ ਦੇ ਬੱਚੇ ਦੇ ਉੱਤੇ ਸਵਾਰ ਹੋ ਕੇ ਜਾ ਰਹੇ ਸੀਗੇ। ਅਗਲਾ ਬੱਚਾ ਦੇਖਾਂਗੇ ਆਪਾਂ ਜ਼ਕਰਿਆ ਦੀ ਕਿਤਾਬ ਦੇਖਾਂਗੇ, ਜ਼ਕਰਿਆ ਚੈਪਟਰ 9 ਦੇ ਵਿੱਚ ਪ੍ਰਭੂ ਵੱਲੋਂ ਇੱਕ ਪ੍ਰੋਫੈਸੀ ਹੋਈ ਸੀਗੀ, ਜਿਹੜੀ 575 ਸਾਲ ਤਕਰੀਬਨ 600 ਸਾਲ ਪ੍ਰਭੂ ਯਸੂ ਮਸੀਹ ਜੀ ਦੇ ਆਉਣ ਤੋਂ ਪਹਿਲਾਂ ਹੋਈ ਸੀਗੀ। ਪੜ੍ਹਾਂਗੇ ਪਰਮੇਸ਼ਰ ਦੇ ਵਚਨ ਵਿੱਚ, ਜ਼ਕਰਿਆ ਚੈਪਟਰ 9 ਵਰਸ 9 ਲਿਖਾਂਗੇ ਪੰਜਾਬੀ ਦੇ ਵਿੱਚ। ਜੀ ਹਾਂ, ਜ਼ਕਰਿਆ 9:9। ਹੇ ਸਿਓਨ ਦੇ ਲੋਕੋ ਆਨੰਦਿਤ ਹੋਵੋ, ਹੇ ਯਰੂਸ਼ਲਮ ਦੇ ਲੋਕੋ ਖੁਸ਼ੀ ਦੇ ਨਾਰੇ ਮਾਰੋ, ਤੇਰਾ ਰਾਜਾ ਤੇਰੇ ਕੋਲ ਆ ਰਿਹਾ ਹੈ, ਉਹ ਪੂਰੀ ਸ਼ਾਨ ਨਾਲ ਜੇਤੂ ਹੋ ਕੇ ਆ ਰਿਹਾ ਹੈ, ਪਰ ਉਹ ਦੀਨ ਹੈ ਅਤੇ ਗਧੇ ਦੇ ਬੱਚੇ ਤੇ ਸਵਾਰ ਹੈ, ਪ੍ਰਭੂ ਕਹਿੰਦਾ ਹੈ। ਜ਼ਬਰਦਸਤ, ਵਾਓ, ਐਸ ਪ੍ਰੋਫਿਟ ਨੇ, ਜ਼ਕਰਿਆ ਨੇ 575 ਸਾਲ ਪ੍ਰਭੂ ਯਸੂ ਮਸੀਹ ਜੀ ਦੇ ਆਉਣ ਤੋਂ ਪਹਿਲਾਂ ਕਹਿਤਾ ਸੀਗਾ ਕਿ ਜਿਹੜਾ ਤੁਹਾਡਾ ਰਾਜਾ ਆ, ਜਿਹੜਾ ਇਜ਼ਰਾਇਲ ਦਾ ਰਾਜਾ ਆ, ਜਿਹੜਾ ਮਸੀਹ ਆ, ਉਹ ਇੱਕ ਗਧੇ ਦੇ ਬੱਚੇ ਤੇ ਸਵਾਰ ਹੋ ਕੇ ਆਵੇਗਾ। ਉਸ ਸਮੇਂ ਇਹ ਜਰੂਸਲਮ ਦੇ ਵਿੱਚ ਬਹੁਤ ਵੱਡਾ ਫੀਸਟ ਚੱਲ ਰਿਹਾ ਸੀਗਾ। ਤੁਹਾਨੂੰ ਪਤਾ ਇੱਕ ਹਫ਼ਤੇ ਦਾ ਇਹ ਤਿਉਹਾਰ ਹੈਗਾ ਆ, ਸੰਡੇ ਟੂ ਸੰਡੇ, ਜਿਹਨੂੰ ਆਪਾਂ ਪਾਸਓਵਰ ਦਾ ਤਿਉਹਾਰ ਕਹਿੰਦੇ ਹਾਂ। ਇਸ ਦਿਨ ਸੰਡੇ ਨੂੰ ਲੋਕ ਇਜ਼ਰਾਇਲ ਦੇ ਵਿੱਚ, ਸਾਰੇ ਇਜ਼ਰਾਇਲ ਦੇ ਵਿੱਚੋਂ ਬਾਹਰੋਂ ਵੀ ਜਰੂਸਲਮ ਦੇ ਵਿੱਚ ਬਹੁਤ ਸਾਰੇ ਲੋਕ ਇਕੱਠੇ ਹੋਏ ਹੋਏ ਸੀਗੇ। ਪ੍ਰਭੂ ਦੇ ਪਰ ਜਰੂਸਲਮ ਦੇ ਵਿੱਚ ਤੁਹਾਨੂੰ ਪਤਾ ਹੈ ਹੀਰੋ ਦੇ ਵੀ ਸੀਗਾ,
ਜਰੂਸਲਮ ਦੇ ਵਿੱਚ ਪਿਲਾਤਸ ਵੀ ਸੀਗਾ, ਜਰੂਸਲਮ ਦੇ ਵਿੱਚ ਫਰੀਸੀ ਵੀ ਇਕੱਠੇ ਹੋਏ ਸੀਗੇ, ਉੱਥੇ ਦੇ ਗਵਰਨਰਸ ਵੀ ਇਕੱਠੇ ਹੋਏ ਹੋਏ ਸੀਗੇ, ਉੱਥੇ ਦੇ ਸਦੂਸੀ ਵੀ ਇਕੱਠੇ ਹੋਏ ਸੀਗੇ, ਜਿਹੜੇ ਸਾਰੇ ਟੀਚਰ ਸੀ ਉਹ ਵੀ ਇਕੱਠੇ ਹੋਏ ਹੋਏ ਸੀਗੇ, ਜਾਣੀ ਕਿ ਬਹੁਤ ਹੀ ਖਾਸ ਮੇਨ ਮੇਨ ਬੰਦੇ ਉਹ ਜਗ੍ਹਾ 'ਤੇ ਇਕੱਠੇ ਹੋਏ ਸੀਗੇ। ਹੁਣ ਸੋਚੋ ਤੁਸੀਂ ਇਹ ਜਿਹੜੀ ਗੱਲ ਹੈਗੀ ਆ, ਜਰੂਸਲਮ ਦੇ ਵਿੱਚ ਐਂਟਰੀ ਪਾਮ ਸੰਡੇ ਦੀ ਜਿਹੜੀ ਗੱਲ ਹੈਗੀ ਆ, ਇਹ ਆਪਣੀ ਚਾਰ ਗੋਸਪਲ ਦੇ ਵਿੱਚ ਲਿਖੀਆਂ ਹੋਈਆਂ ਨੇ ਗੱਲਾਂ, ਜਾਣੀ ਕਿ ਇੰਨੀ ਇੰਪੋਰਟੈਂਟ ਗੱਲ ਆ ਇਹ ਕਿ ਚਾਰ ਗੋਸਪਲ ਦੇ ਵਿੱਚ ਇਹਦਾ ਜ਼ਿਕਰ ਆ। ਹੁਣ ਤੁਸੀਂ ਕਿਸੇ ਪਾਸੇ ਵੀ ਨਹੀਂ ਪੜ੍ਹੋਗੇ, ਹੁਣ ਤੁਸੀਂ ਸੋਚੋ ਕਿ ਉਹ ਸਾਰੇ ਲੋਕ ਆ ਰਹੇ ਨੇ ਨਾਰੇ ਲਾਉਂਦੇ ਹੋਏ ਹੋਸਾਨਾ ਹੋਸਾਨਾ ਦੇ, ਪ੍ਰਭੂ ਯਿਸੂ ਨੂੰ ਰਾਜਾ ਘੋਸ਼ਿਤ ਕਰ ਰਹੇ ਨੇ, ਕਿਸੇ ਪਾਸੇ ਵੀ ਤੁਸੀਂ ਨਹੀਂ ਪੜ੍ਹੋਗੇ ਕਿ ਰੋਮ ਦੇ ਸੋਲਜਰਸ ਨੇ ਜਾ ਕੇ ਉੱਥੇ ਪ੍ਰਭੂ ਯਿਸੂ ਨੂੰ ਰੋਕਿਆ ਵੀ ਤੂੰ ਰਾਜਾ ਕਿੱਦਾਂ ਪ੍ਰੋਕਲੇਮ ਕਰ ਰਿਹਾ ਆਪਣੇ ਆਪ ਨੂੰ, ਜਾਂ ਇਹ ਕਿੱਦਾਂ ਰਾਜਾ ਹੋ ਸਕਦਾ ਆ। ਕਿਉਂਕਿ ਮੈਂ ਸੋਚ ਸਕਦਾ ਵੀ ਜਦੋਂ ਰੋਮ ਦੇ ਸੋਲਜਰਸ ਉੱਥੇ ਜਾਂਦੇ ਨੇ ਅਤੇ ਜਾ ਕੇ ਦੇਖਦੇ ਨੇ ਅਤੇ ਉਹਨਾਂ ਨੇ ਦੇਖਿਆ ਕਿ ਪ੍ਰਭੂ ਯਿਸੂ ਮਸੀਹ ਕਿਸੇ ਘੋੜੇ 'ਤੇ ਸਵਾਰ ਹੋ ਕੇ ਨਹੀਂ ਆ ਰਹੇ, ਪ੍ਰਭੂ ਯਿਸੂ ਕਿਸੇ ਗਧੇ 'ਤੇ ਸਵਾਰ ਹੋ ਕੇ ਆ ਰਹੇ ਨੇ। ਆਮੇਨ। ਕਿਉਂਕਿ ਜੇ ਰਾਜਾ ਹੁੰਦਾ ਕਹਿੰਦੇ ਉਹ ਘੋੜੇ 'ਤੇ ਸਵਾਰ ਹੋ ਕੇ ਆਉਣਾ ਸੀਗਾ, ਕਿਉਂਕਿ ਗਧੇ 'ਤੇ ਸਵਾਰ ਹੋ ਕੇ ਆਉਣਾ ਇੱਕ ਸ਼ਾਂਤੀ ਦਾ ਸੁਨੇਹਾ ਦਿੱਤਾ ਜਾਂਦਾ ਆ, ਪਰਮੇਸ਼ਰ ਦਾ ਵਚਨ ਦੱਸਦਾ ਆਪਾਂ ਨੂੰ। ਅਤੇ ਉਹਨਾਂ ਨੇ ਆਹ ਵੀ ਦੇਖਿਆ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਕੋਈ ਬੰਦੂਕਾਂ, ਉਹਨਾਂ ਦੇ ਹੱਥਾਂ ਦੇ ਵਿੱਚ ਕੋਈ ਸੌਡਸ, ਕੋਈ ਕਿਰਪਾਨਾਂ, ਕੋਈ ਤਲਵਾਰਾਂ, ਭਾਲੇ ਨਹੀਂ ਸੀਗੇ, ਉਹਨਾਂ ਦੇ ਹੱਥਾਂ ਵਿੱਚ ਟਾਹਣੀਆਂ ਸੀਗੀਆਂ। ਪ੍ਰਭੂ ਦੇ ਬਣੋ ਪਰਮੇਸ਼ੁਰ ਦਾ ਵਚਨ ਆਪਾਂ ਨੂੰ ਦੱਸਦਾ ਹੈ ਕਿ ਤਲਵਾਰਾਂ ਇਨਸਾਨਾਂ ਦੀਆਂ ਜ਼ਿੰਦਗੀਆਂ ਲੈਂਦੀਆਂ ਨੇ, ਤਲਵਾਰਾਂ ਇਨਸਾਨਾਂ ਨੂੰ ਮਾਰ ਦਿੰਦੀਆਂ ਨੇ, ਲੇਕਿਨ ਇਹ ਤਲਵਾਰ ਜਿਹੜੀ ਦੋ ਧਾਰੀ ਤਲਵਾਰ ਆ ਪਰਮੇਸ਼ੁਰ ਦਾ ਵਚਨ, ਇਹ ਮਾਰਦੀ ਨਹੀਂ ਗੀ ਇਨਸਾਨ ਨੂੰ, ਇਹ ਇਨਸਾਨ ਨੂੰ ਜਿਉਂਦਾ ਕਰ ਦਿੰਦੀ ਆ, ਇਹ ਇਨਸਾਨ ਵਿੱਚ ਜ਼ਿੰਦਗੀ ਪਾ ਦਿੰਦੀ ਆ। ਆਮੇਨ। ਪ੍ਰਭੂ ਯਿਸੂ ਮਸੀਹ ਮਰਨ ਨਹੀਂ ਆਏ, ਪ੍ਰਭੂ ਯਿਸੂ ਮਸੀਹ ਬਚਾਉਣ ਵਾਸਤੇ ਆਏ, ਪ੍ਰਭੂ ਯਿਸੂ ਮਸੀਹ ਮਾਫ਼ ਕਰਨ ਵਾਸਤੇ ਆਏ, ਪ੍ਰਭੂ ਯਿਸੂ ਲੜਾਈ ਲੈ ਕੇ ਨਹੀਂ ਆਏ, ਪ੍ਰਭੂ ਯਿਸੂ ਮਸੀਹ ਜੀ ਪ੍ਰਭੂ ਦੇ ਬਣੋ ਸ਼ਾਂਤੀ ਲੈ ਕੇ ਆਏ ਸੀਗੇ ਇਸ ਜਗ੍ਹਾ ਦੇ ਵਿੱਚ, ਪ੍ਰਭੂ ਦਾ ਵਚਨ ਦੱਸਦਾ ਹੈਗਾ ਆਪਾਂ ਨੂੰ। ਅਤੇ ਉਹਨਾਂ ਨੂੰ ਆਹ ਨਹੀਂ ਪਤਾ ਸੀਗਾ ਕਿ ਇਹ ਯਿਸੂ ਮਸੀਹ ਜਿਹੜਾ ਆ ਰਿਹਾ ਸੀਗਾ ਇਹ ਕਿਸੇ ਦੇਸ਼ ਉੱਤੇ ਰਾਜ ਸਥਾਪਿਤ ਕਰਨ ਵਾਸਤੇ ਨਹੀਂ ਆ ਰਿਹਾ ਸੀਗਾ, ਇਹ ਕਿਸੇ ਰਾਜ ਉੱਤੇ ਆਪਣਾ ਰਾਜ ਸਥਾਪਿਤ ਕਰਨ ਵਾਸਤੇ ਨਹੀਂ ਆ ਰਿਹਾ ਸੀਗਾ, ਇਹ ਕਿਸੇ ਇਲਾਕੇ ਦੇ ਉੱਤੇ, ਕਿਸੇ ਕੰਟਰੀ ਦੇ ਉੱਤੇ, ਕਿਸੇ ਜਗ੍ਹਾ ਦੇ ਉੱਤੇ ਆਪਣਾ ਰਾਜ ਸਥਾਪਿਤ ਕਰਨ ਵਾਸਤੇ ਨਹੀਂ ਆ ਰਿਹਾ ਸੀਗਾ, ਇਹ ਰਾਜ ਸਥਾਪਿਤ ਕਰਨ ਆ ਰਿਹਾ ਸੀ ਇਨਸਾਨ ਦੇ ਦਿਲ ਦੇ ਉੱਤੇ, ਇਨਸਾਨ ਦੇ ਦਿਲ ਦੇ ਵਿੱਚ। ਪ੍ਰਭੂ ਯਿਸੂ ਮਸੀਹ ਜੀ ਆਏ ਅਤੇ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਮੁਕਤੀ ਦਾਤਾ ਸਵੀਕਾਰ ਕੀਤਾ, ਬਚਨ ਕਹਿੰਦਾ ਆ ਕਿ ਪ੍ਰਭੂ ਯਿਸੂ ਉਹਨਾਂ ਦੇ ਦਿਲ ਵਿੱਚ ਰਾਜ ਕਰਦਾ ਆ, ਪਵਿੱਤਰ ਆਤਮਾ ਆ ਕੇ ਸਾਡੇ ਦਿਲਾਂ ਵਿੱਚ ਰਾਜ ਕਰਦਾ ਆ। ਪ੍ਰਭੂ ਦੇ ਭੈਣੋ, ਉਹਨਾਂ ਨੂੰ ਆਹ ਨਹੀਂ ਪਤਾ ਸੀਗਾ ਰੋਮਸ ਦੇ ਲੋਕ ਸੀਗੇ ਕਿ ਪ੍ਰਭੂ ਯਿਸੂ ਮਸੀਹ ਜੀ ਕਿਸੇ ਇਨਸਾਨ ਦੇ ਉੱਪਰ ਰਾਜ ਕਰਨ ਵਾਸਤੇ ਨਹੀਂ ਆਏ, ਬਲਕਿ ਉਹਦੇ ਦਿਲ ਵਿੱਚ ਰਾਜ ਕਰਨ ਵਾਸਤੇ ਆਏ ਨੇ। ਅੱਜ ਤੱਕ ਜਿੰਨੇ ਵੀ ਰਾਜੇ ਆਏ ਨੇ ਸਾਰੇ ਉੱਪਰੋਂ ਰਾਜ ਕਰਨ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਇਹ ਰਾਜਾ ਦਾ ਰਾਜਾ, ਇਹ ਪ੍ਰਭੂਆਂ ਦਾ ਪ੍ਰਭੂ, ਇਹ ਸਰਬ ਸ਼ਕਤੀਮਾਨ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਜਿਹਨੂੰ ਨਾਰੇ ਲਾਏ ਜਾ ਰਹੇ ਸੀਗੇ, ਜਿਹਨੂੰ ਜਲਾਲ ਦਿੱਤਾ ਜਾ ਰਿਹਾ ਸੀਗਾ, ਇਹ ਲੋਕਾਂ ਦੇ ਦਿਲ ਦੇ ਵਿੱਚ ਰਾਜ ਕਰਦਾ ਆ, ਇਹ ਲੋਕਾਂ ਦੇ ਮਨ ਵਿੱਚ ਰਾਜ ਕਰਦਾ ਆ, ਇਹ ਲੋਕਾਂ ਨੂੰ ਅੰਦਰੋਂ ਬਦਲਦਾ ਆ। ਬਾਕੀ ਦੇ ਰਾਜਾ ਲੋਕਾਂ ਨੂੰ ਬਾਹਰੋਂ ਬਦਲਣ ਦੀ ਕੋਸ਼ਿਸ਼ ਕਰਦੇ ਨੇ, ਇਹ ਲੋਕਾਂ ਦੇ ਅੰਦਰੋਂ ਬਦਲਣ ਦੀ ਕੋਸ਼ਿਸ਼ ਕਰਦਾ ਆ। ਪਰਮੇਸ਼ੁਰ ਦਾ ਵਚਨ ਆਪਾਂ ਇੱਕ ਹੋਰ ਦੇਖਾਂਗੇ, ਪ੍ਰਭੂ ਦੇ ਬਣਾਓ, ਪ੍ਰਭੂ ਦਾ ਵਚਨ ਦੱਸਦਾ ਆ, ਲੂਕਸ ਵਿੱਚ ਜਾਵਾਂਗੇ, ਲੂਕਸ ਚੈਪਟਰ 19 ਵਰਸ 41 ਤੋਂ ਲੈ ਕੇ 44 ਤੱਕ ਪੜਾਂਗੇ ਆਪਾਂ। ਲੂਕ ਚੈਪਟਰ 19 ਵਰਸ 41 to 44 ਪੰਜਾਬੀ ਵਿੱਚ ਦੇਖਾਂਗੇ। ਇੱਥੇ ਇੱਕ ਪ੍ਰੋਫੈਸੀ ਸੀਗੀ ਜਿਹੜੇ ਮੈਂ ਪੜ੍ਹ ਕੇ ਗਏ ਹਾਂ, ਜ਼ਕਰੀਆ 9:9 ਦੇ ਵਿੱਚ ਜਿਹੜੀ ਇਹ ਪ੍ਰੋਫੈਸੀ ਪੂਰੀ ਹੋ ਗਈ ਸੀ, ਕਿਉਂਕਿ ਜ਼ਕਰੀਆ ਨੇ ਕਿਹਾ ਸੀਗਾ ਕਿ ਤੁਹਾਡਾ ਰਾਜਾ ਜਿਹੜਾ ਆ ਇੱਕ ਗਲੀ ਦੇ ਬੱਚੇ ਉਹਦੇ ਸਵਾਰ ਹੋ ਕੇ ਆਵੇਗਾ। ਆਮੇਨ। ਅਤੇ ਇਸ ਵਚਨ ਦੇ ਵਿੱਚ ਲੂਕ ਚੈਪਟਰ 19 ਵਰਸ 41 to 44 ਵਿੱਚ ਲਿਖਿਆ ਆ ਕਿ ਇਹ ਪ੍ਰੋਫੈਸੀ ਪੂਰੀ ਹੋਈ ਸੀ। ਜਦੋਂ ਜਦੋਂ ਇਹ ਪ੍ਰੋਫੈਸੀ ਪੂਰੀ ਹੋ ਰਹੀ ਸੀ ਉਦੋਂ ਹੀ ਪ੍ਰਭੂ ਯਿਸੂ ਨੇ ਇੱਕ ਹੋਰ ਪ੍ਰੋਫੈਸੀ ਦੇ ਦਿੱਤੀ ਸੀ ਜਿਹੜੀ ਵੀ ਗਾਂ ਜਾ ਕੇ ਪੂਰੀ ਹੋਈ। ਦੇਖੋ, ਪ੍ਰੋਫੈਸੀ ਪੂਰੀ ਹੋ ਰਹੀ ਸੀ ਅਤੇ ਪ੍ਰੋਫੈਸੀ ਦੇ ਵਿੱਚ ਹੀ ਪ੍ਰਭੂ ਨੇ ਇੱਕ ਹੋਰ ਪ੍ਰੋਫੈਸੀ ਦਿੱਤੀ ਇਸ ਜਰੂਸਲਮ ਦੇ ਵਾਸਤੇ, ਅਤੇ ਉਹ ਆ ਕੇ ਗਾਂ ਪੂਰੀ ਹੋਈ। ਪ੍ਰਭੂ ਦੇ ਪੜ੍ਹਾਂਗੇ ਲੂਕ ਚੈਪਟਰ 19 ਵਰਸ 41 to 44 ਪੰਜਾਬੀ 'ਚ ਦੇਖਾਂਗੇ। ਜੀ ਹਾਂ, ਲੂਕ 19:41 to 44। ਜਦੋਂ ਉਹ ਯਰੂਸ਼ਲਮ ਸ਼ਹਿਰ ਦੇ ਹੋਰ ਨੇੜੇ ਪਹੁੰਚੇ ਤਾਂ ਯਿਸੂ ਸ਼ਹਿਰ ਨੂੰ ਦੇਖ ਕੇ ਰੋ ਪਏ। ਉਹਨਾਂ ਨੇ ਕਿਹਾ, ਕਿੰਨਾ ਹੀ ਚੰਗਾ ਹੁੰਦਾ ਕਿ ਹੇ ਯਰੂਸ਼ਲਮ, ਤੂੰ ਅੱਜ ਦੇ ਦਿਨ ਹੀ ਜਾਣਦਾ ਕਿ ਤੇਰੀ ਸ਼ਾਂਤੀ ਕਿਹੜੀਆਂ ਗੱਲਾਂ ਉੱਤੇ ਆਧਾਰਿਤ ਹੈ, ਪਰ ਅਜੇ ਉਹ ਤੇਰੀਆਂ ਅੱਖਾਂ ਤੋਂ ਛੁਪੀਆਂ ਹੋਈਆਂ ਹਨ। ਉਹ ਦਿਨ ਆਉਣਗੇ ਜਦੋਂ ਤੇਰੇ ਵੈਰੀ ਤੇਰੇ ਦੁਆਲੇ ਘੇਰਾ ਪਾ ਲੈਣਗੇ ਅਤੇ ਚੌਹਾਂ ਪਾਸਿਆਂ ਤੋਂ ਮੋਰਚਾਬੰਦੀ ਕਰਨਗੇ ਅਤੇ ਤੇਰੇ ਉੱਤੇ ਦਬਾਅ ਪਾਉਣਗੇ। ਉਹ ਤੈਨੂੰ ਅਤੇ ਤੇਰੇ ਨਿਵਾਸੀਆਂ ਨੂੰ ਮਿੱਟੀ ਵਿੱਚ ਰਲਾ ਦੇਣਗੇ। ਉਹ ਤੇਰੀ ਇੱਟ ਨਾਲ ਇੱਟ ਖੜਕਾ ਦੇਣਗੇ, ਕਿਉਂਕਿ ਤੂੰ ਉਸ ਸਮੇਂ ਨੂੰ ਨਾ ਪਛਾਣਿਆ ਜਦੋਂ ਪਰਮੇਸ਼ਰ ਆਪ ਤੈਨੂੰ ਬਚਾਉਣ ਆਇਆ। ਜ਼ਬਰਦਸਤ ਪ੍ਰਭੂ ਦੇ ਪਰੋ, ਜ਼ਬਰਦਸਤ। ਪ੍ਰਭੂ ਯਿਸੂ ਜਰੂਸਲਮ ਦੇ ਕੋਲੇ ਆ ਕੇ ਅੱਖਾਂ ਭਰ ਆਏ, ਰੋਣ ਲੱਗੇ।
ਤੇ ਉਹਨਾਂ ਨੂੰ ਜੇਰੂਸਲਮ ਨੂੰ ਪ੍ਰੋਫੈਸੀ ਕੀਤੀ ਕਿ ਜੇ ਤੂੰ ਇਸ ਸਮੇਂ ਨੂੰ ਪਹਿਚਾਣਦਾ, ਜੇ ਤੂੰ ਇਸ ਟਾਈਮ ਨੂੰ ਪਹਿਚਾਣਦਾ, ਜੇ ਇਹ ਇਹ ਵਿਜ਼ੀਟੇਸ਼ਨ ਜਿਹੜੀ ਤੇਰੇ ਉੱਤੇ ਹੋਈ ਆ, ਪ੍ਰਭੂ ਦਾ ਆਉਣਾ ਜਿਹੜਾ ਤੇਰੇ ਉੱਤੇ ਹੋਇਆ, ਜੇ ਤੂੰ ਇਹਨੂੰ ਜਾਣਦਾ, ਜੇ ਤੂੰ ਇਹਨੂੰ ਪਹਿਚਾਣਦਾ, ਜੇ ਤੂੰ ਆਪਣਾ ਦਿਲ ਖੋਲ੍ਹ ਕੇ ਮੈਨੂੰ ਸਵੀਕਾਰ ਕਰਦਾ, ਕਿਉਂਕਿ ਤੂੰ ਇਹਨੂੰ ਨਹੀਂ ਕੀਤਾ ਤੇ ਹੁਣ ਤੇਰੇ ਖਿਲਾਫ ਐਸਾ ਕੁਛ ਕੀਤਾ ਜਾਵੇਗਾ, ਤੈਨੂੰ ਤਬਾਹ ਕਰ ਦਿੱਤਾ ਜਾਵੇਗਾ, ਤੇਰੇ ਬੱਚਿਆਂ ਨੂੰ ਤਬਾਹ ਕਰ ਦਿੱਤਾ ਜਾਵੇਗਾ, ਤੇ ਤੇਰੇ ਪੱਥਰ ਤੇ ਪੱਥਰ ਨਹੀਂ ਰਹਿਣ ਦਿੱਤਾ ਜਾਵੇਗਾ, ਯਾਨੀ ਕਿ ਤੇਰੀਆਂ ਕੰਧਾਂ ਢਾ ਦਿੱਤੀਆਂ ਜਾਣਗੀਆਂ, ਤੇਰੀ ਇੱਟਾਂ ਢਾ ਦਿੱਤੀਆਂ ਜਾਣਗੀਆਂ। ਪ੍ਰਭੂ ਦਾ ਬਚਨ ਕਹਿੰਦਾ ਆ, ਹਿਸਟਰੀ ਵੀ ਦੱਸਦੀ ਆ, 70-80 ਸਾਲ ਬਾਅਦ ਪ੍ਰਭੂ ਯਸੂ ਦੇ ਆਉਣ ਤੋਂ ਇੱਕ ਰਾਜਾ ਸੀਗਾ ਰੋਮ ਦਾ, ਜਿਹਨੇ ਸਾਰੇ ਜਰੂਸਲਮ ਨੂੰ ਜਲਾ ਦਿੱਤਾ ਸੀਗਾ ਅੱਗ ਦੇ ਨਾਲ, ਜਰੂਸਲਮ ਨੂੰ ਨਸ਼ਟ ਕਰ ਦਿੱਤਾ ਗਿਆ ਸੀਗਾ। ਤੇ ਬਾਅਦ ਵਿੱਚ ਜਦੋਂ ਉਸ ਰਾਜੇ ਕੋਲ ਖਬਰ ਪਹੁੰਚੀ ਕਿ ਇੱਥੇ ਤਾਂ ਇਹਨਾਂ ਦੇ ਮੰਦਰਾਂ ਦੇ ਵਿੱਚ ਤਾਂ ਬਹੁਤ ਹੀ ਸੋਨਾ ਆ, ਤੇ ਹੁਣ ਅੱਗ ਲਾ ਦਿੱਤੀ ਸੀਗੀ, ਤੇ ਉਹਨੇ ਹੁਕਮ ਦਿੱਤਾ ਸੀ ਵੀ ਜਾਓ ਸਾਰੀਆਂ, ਕਿਉਂਕਿ ਉਹ ਸੋਨਾ ਜਿਹੜਾ ਸੀਗਾ ਪਿਘਲ ਕੇ ਪੱਥਰਾਂ 'ਚ ਪੜ ਗਿਆ ਸੀਗਾ ਤੇ ਇੱਟਾਂ ਦੇ ਵਿੱਚ ਪੜ ਗਿਆ ਸੀਗਾ, ਤੇ ਉਹਨਾਂ ਨੇ ਇੱਟ ਤੇ ਇੱਟ ਚੱਕ ਦਿੱਤੀ, ਯਾਨੀ ਕਿ ਇੱਟਾਂ ਵੀ ਇੱਕ ਦੂਜੇ ਤੋਂ ਅਲੱਗ ਕਰ ਦਿੱਤੀਆਂ ਸੋਨਾ ਲੱਭਣ ਦੇ ਵਾਸਤੇ। ਸਾਰਾ ਜਰੂਸਲਮ ਦੇ ਵਿੱਚ ਇੱਟਾਂ ਤੋਂ ਇੱਟਾਂ ਚੱਕ ਦਿੱਤੀਆਂ ਗਈਆਂ ਸੀਗੀਆਂ, ਪੱਥਰਾਂ ਤੋਂ ਪੱਥਰ ਚੱਕ ਦਿੱਤੇ ਗਏ ਸੀਗੇ, ਤੇ ਉਹਦੇ ਨਾਲ ਇਹ ਪ੍ਰੋਫੈਸੀ ਪੂਰੀ ਹੋਈ ਸੀ ਜਿਹੜੀ ਪ੍ਰਭੂ ਯਸੂ ਮਸੀਹ ਨੇ ਕੀਤੀ ਸੀ ਇਸ ਗਲੀ ਦੇ ਬੱਚੇ ਉੱਤੇ ਬੈਠ ਕੇ। ਜ਼ਬਰਦਸਤ ਪ੍ਰਭੂ ਦੇ ਭੈਣੋ, ਹੁਣ ਬੱਚੇ ਖਤਮ ਕਰਨ ਤੋਂ ਪਹਿਲਾਂ ਪ੍ਰਭੂ ਦੇ ਭੈਣੋ ਮੈਂ ਤੁਹਾਡੇ ਨਾਲ ਤਿੰਨ ਗੱਲਾਂ ਸ਼ੇਅਰ ਕਰਨੀਆਂ ਚਾਹੁੰਦਾ। ਜਦੋਂ ਵੀ ਕੋਈ ਰਾਜਾ ਆਪਣੀ ਪਾਵਰ ਵਿੱਚ ਆਉਂਦਾ ਆ, ਜਦੋਂ ਵੀ ਕੋਈ ਰਾਜਾ ਆਪਣੀ ਸ਼ਕਤੀ ਦੇ ਵਿੱਚ ਆਉਂਦਾ ਆ, ਪਹਿਲੇ ਨੰਬਰ 'ਤੇ ਉਹ ਰਾਜਾ ਆ ਕੇ ਸਭ ਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕਰਦਾ, ਸਭ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰਦਾ, ਸਭ ਨੂੰ ਗੁਲਾਮ ਕਰਨ ਦੀ ਕੋਸ਼ਿਸ਼ ਕਰਦਾ, ਗੁਲਾਮ ਬਣਾਉਣ ਦੀ ਕੋਸ਼ਿਸ਼ ਕਰਦਾ। ਤੁਸੀਂ ਦੇਖਿਆ ਹੋਏਗਾ ਕਿ ਬਾਬੀਲੋਨੀਆ ਨੇ ਇਜ਼ਰਾਇਲ 'ਤੇ ਰਾਜ ਕੀਤਾ, 70 ਸਾਲ ਉਹਨਾਂ ਨੂੰ ਬੰਦੀ ਬਣਾਤਾ। ਤੁਸੀਂ ਦੇਖਿਆ ਹੋਏਗਾ ਨਬੂਕਦਨੋਸੋਰ ਦੇ ਟਾਈਮ ਦੇ ਉੱਤੇ ਉਹਨਾਂ ਨੇ ਬੰਦੀ ਬਣਾਤਾ ਲੋਕਾਂ ਨੂੰ। ਤੁਸੀਂ ਦੇਖਿਆ ਹੋਏਗਾ ਅਲੈਗਜ਼ੈਂਡਰ ਜਿਹੜਾ ਸੀਗਾ, ਉਹਨੇ ਇੱਕ ਸਿਟੀ ਸੀਗਾ ਟਾਇਰ ਕਰਕੇ ਨਾਮ ਸੀਗਾ ਉਹਦਾ, ਉਹਦੇ ਵਿੱਚ ਤਕਰੀਬਨ 332 ਸਾਲ ਪਹਿਲਾਂ ਪ੍ਰਭੂ ਯਸੂ ਦੇ ਆਉਣ ਤੋਂ ਉਹਨੇ ਉਹ ਸਾਰੇ ਜਿਹੜੇ ਲੋਕ ਸੀਗੇ ਤਕਰੀਬਨ 30,000 ਲੋਕ ਬੰਦੀ ਬਣਾ ਲਏ। ਜਿੰਨੀ ਵੀ ਰਾਜੇ ਦੁਨੀਆਂ 'ਚ ਆਏ ਨੇ ਹਮੇਸ਼ਾ ਉਹ ਲੋਕਾਂ ਨੂੰ ਬੰਦੀ ਬਣਾਉਂਦੇ ਨੇ, ਹਮੇਸ਼ਾ ਆ ਕੇ ਉਹ ਲੋਕਾਂ ਨੂੰ ਕੈਪਚਰ ਕਰ ਲੈਂਦੇ ਨੇ, ਉਹ ਆ ਕੇ ਲੋਕਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਸਾਰੇ ਰਾਜੇ ਆਪਣੀ ਸ਼ਕਤੀ ਦਿਖਾਉਣ ਦੇ ਵਾਸਤੇ ਲੋਕਾਂ ਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਇੱਕ ਐਸਾ ਰਾਜਾ ਆ ਜਿਹੜਾ ਆਇਆ ਇਹ ਲੋਕਾਂ ਨੂੰ ਬੰਦੀ ਬਣਾਉਣ ਵਾਸਤੇ ਨਹੀਂ, ਲੋਕਾਂ ਨੂੰ ਛੁਟਕਾਰਾ ਦੇਣ ਵਾਸਤੇ, ਲੋਕਾਂ ਨੂੰ ਬੰਦੀ ਬਣਾਉਣ ਵਾਸਤੇ ਨਹੀਂ, ਲੋਕਾਂ ਨੂੰ ਆਜ਼ਾਦ ਕਰਨ ਵਾਸਤੇ, ਲੋਕਾਂ ਨੂੰ ਬੰਦੀ ਬਣਾਉਣ ਦੇ ਵਾਸਤੇ ਨਹੀਂ, ਲੋਕਾਂ ਨੂੰ ਛੁਟਕਾਰਾ ਦੇਣ ਵਾਸਤੇ। ਆਮੇਨ। ਇਹ ਇੱਕੋ ਹੀ ਰਾਜਾ ਹੋਇਆ ਪ੍ਰਭੂ ਦੇ ਬਣਾਓ, ਯਿਸੂ ਮਸੀਹ ਦਾ ਨਾਮ ਹੈ, ਇਹ ਰਾਜਾ ਦਾ ਰਾਜਾ ਆ, ਇਹ ਪ੍ਰਭੂ ਦਾ ਪ੍ਰਭੂ ਆ। ਮੈਂ ਤੁਹਾਨੂੰ ਵਚਨ ਦੇ ਵਿੱਚੋਂ ਦੱਸ ਸਕਦਾ ਹਾਂ ਕਿ ਜੇ ਤੁਸੀਂ ਅੱਜ ਆਪਣਾ ਦਿਲ ਖੋਲ੍ਹ ਕੇ ਇਸ ਰਾਜੇ ਨੂੰ ਆਪਣੇ ਦਿਲ ਵਿੱਚ ਆਣ ਦਿਓ ਤੇ ਇਹਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰ ਲਓ, ਪ੍ਰਭੂ ਦੇ ਬਣਾਓ, ਇਹ ਰਾਜਾ, ਇਹ ਪਵਿੱਤਰ ਆਤਮਾ, ਇਹ ਪਰਮੇਸ਼ਰ ਤੁਹਾਡੇ ਦਿਲ ਵਿੱਚ ਆ ਕੇ ਤੁਹਾਨੂੰ ਛੁਟਕਾਰਾ ਦੇਵੇਗਾ, ਤੁਹਾਨੂੰ ਆਜ਼ਾਦ ਕਰੇਗਾ, ਤੁਹਾਨੂੰ ਛੁਟਕਾਰਾ ਦੇਵੇਗਾ ਉਹਨਾਂ ਚੀਜ਼ਾਂ ਤੋਂ ਜਿਹੜੀਆਂ ਚੀਜ਼ਾਂ ਤੋਂ ਤੁਸੀਂ ਛੁਟਕਾਰਾ ਨਹੀਂ ਪ੍ਰਾਪਤ ਕਰ ਸਕਦੇ। ਇਹ ਪਾਪ ਤੋਂ ਛੁਟਕਾਰਾ ਦਿੰਦਾ ਆ, ਇਹ ਮੌਤ ਤੋਂ ਛੁਟਕਾਰਾ ਦਿੰਦਾ ਆ, ਇਹ ਐਡਿਕਸ਼ਨ ਤੋਂ ਛੁਟਕਾਰਾ ਦਿੰਦਾ ਆ, ਇਹ ਬਿਮਾਰੀਆਂ ਤੋਂ ਛੁਟਕਾਰਾ ਦਿੰਦਾ ਆ, ਇਹ ਇਹ ਦਰਜੇ ਉੱਦਰ ਦੇ ਸ਼ਰਾਪ ਤੋਂ ਜਨਰੇਸ਼ਨਲ ਕਰਸ ਤੋਂ ਛੁਟਕਾਰਾ ਦਿੰਦਾ ਆ, ਇਹ ਮੁਕਤੀਦਾਤਾ ਆ, ਇਹ ਡਿਲੀਵਰਰ ਆ, ਇਹ ਲਿਬਰਟੀ ਦੇਣ ਵਾਸਤੇ ਆਉਂਦਾ ਆ ਹਰ ਉਸ ਇਨਸਾਨ ਨੂੰ ਜਿਹੜਾ ਇਨਸਾਨ ਆਪਣਾ ਦਿਲ ਖੋਲ੍ਹ ਕੇ ਪ੍ਰਭੂ ਯਿਸੂ ਮਸੀਹ ਨੂੰ ਸਵੀਕਾਰ ਕਰ ਲੈਂਦਾ। ਪਹਿਲੇ ਨੰਬਰ 'ਤੇ ਆਪਾਂ ਦੇਖਿਆ ਜਿੰਨੇ ਵੀ ਰਾਜੇ ਆਏ ਉਹ ਲੋਕਾਂ ਨੂੰ ਬੰਦੀ ਬਣਾ ਲੈਂਦੇ ਨੇ। ਇਹ ਇੱਕ ਐਸਾ ਰਾਜਾ ਆ ਪ੍ਰਭੂ ਯਿਸੂ ਮਸੀਹ ਜਿਹੜਾ ਆਇਆ ਲੋਕਾਂ ਨੂੰ ਬੰਧਨਾਂ ਤੋਂ ਆਜ਼ਾਦ ਕਰਨ ਵਾਸਤੇ ਆਇਆ, ਲੋਕਾਂ ਨੂੰ ਛੁਟਕਾਰਾ ਦੇਣ ਵਾਸਤੇ ਆਇਆ, ਲੋਕਾਂ ਨੂੰ ਸ਼ਾਂਤੀ ਦੇਣ ਵਾਸਤੇ ਆਇਆ, ਲੋਕਾਂ ਨੂੰ ਦਲੇਰੀ ਦੇਣ ਵਾਸਤੇ ਆਇਆ, ਲੋਕਾਂ ਨੂੰ ਆਜ਼ਾਦ ਕਰਨ ਦੇ ਵਾਸਤੇ ਆਇਆ, ਲੋਕਾਂ ਨੂੰ ਖੁਸ਼ੀ ਦੇਣ ਵਾਸਤੇ ਆਇਆ, ਲੋਕਾਂ ਨੂੰ ਆਸ਼ੀਰਵਾਦ ਦੇਣ ਵਾਸਤੇ ਆਇਆ, ਲੋਕਾਂ ਨੂੰ ਕਿਰਪਾ ਤੇ ਦਇਆ ਦੇਣ ਵਾਸਤੇ ਆਇਆ। ਪ੍ਰਭੂ ਦੇ ਭੈਣੋ, ਇਹ ਰਾਜਾ ਦਾ ਰਾਜਾ ਆ, ਪ੍ਰਭੂਆਂ ਦਾ ਪ੍ਰਭੂ ਆ, ਇਹ ਸਰਵ ਸ਼ਕਤੀਮਾਨ ਪਰਮੇਸ਼ਰ ਆ, ਇਹ ਰਾਜਾ ਵੀ ਆ, ਇਹ ਰੱਬ ਵੀ ਆ। ਆਮੇਨ। ਦੂਸਰੇ ਨੰਬਰ 'ਤੇ ਪ੍ਰਭੂ ਦੇ ਭੈਣੋ ਆਪਾਂ ਦੇਖਾਂਗੇ ਕਿ ਜਿੰਨੇ ਵੀ ਜਦੋਂ ਰਾਜੇ ਆਉਂਦੇ ਨੇ ਆਪਣੀ ਸ਼ਕਤੀ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਉਸ ਸਮੇਂ ਉਸ ਰਾਜ ਵਿੱਚ, ਉਸ ਸਮੇਂ ਉਹਨਾਂ ਦੇਸ਼ਾਂ ਦੇ ਵਿੱਚ ਇੱਕ ਇਨਸਟੈਬਿਲਿਟੀ ਪੈਦਾ ਹੋ ਜਾਂਦੀ ਆ, ਲੋਕ ਜਾਣੀ ਕਿ ਲੋਕ ਸਟੇਬਲ ਨਹੀਂ ਰਹਿੰਦੇ, ਜਾਣੀ ਕਿ ਲੋਕ ਸਥਿਰ ਨਹੀਂ ਰਹਿੰਦੇ, ਇੱਕ ਉਹਨਾਂ ਦੇ ਜ਼ਿੰਦਗੀਆਂ ਦੇ ਵਿੱਚ ਇਨਸਟੈਬਿਲਿਟੀ ਆ ਜਾਂਦੀ ਆ, ਸਥਿਰਤਾ ਚਲੀ ਜਾਂਦੀ ਆ। ਲੋਕ ਪ੍ਰਭੂ ਦੇ ਬਣਾਓ, ਪ੍ਰਭੂ ਦਾ ਬੱਚਾ ਦੱਸਦਾ ਆ, ਲੋਕ ਫਾਈਨੈਂਸ਼ੀਅਲੀ ਸਥਿਰ ਨਹੀਂ ਰਹਿੰਦੇ, ਲੋਕ ਇਮੋਸ਼ਨਲੀ ਸਥਿਰ ਨਹੀਂ ਰਹਿੰਦੇ, ਲੋਕ ਪਰਿਵਾਰਾਂ ਵਿੱਚ ਸਥਿਰ ਨਹੀਂ ਰਹਿੰਦੇ, ਲੋਕ
ਦੇਸ਼ਾਂ ਦੇ ਵਿੱਚ ਸਥਿਰ ਨਹੀਂ ਰਹਿੰਦੇ, ਉਹਨਾਂ ਵਿੱਚ ਸਟੈਬਿਲਿਟੀ ਨਹੀਂ ਰਹਿੰਦੀ, ਇਨਸਟੈਬਿਲਿਟੀ ਆ ਜਾਂਦੀ ਹੈ। ਲੇਕਿਨ ਜਦੋਂ ਪ੍ਰਭੂ ਯਿਸੂ ਮਸੀਹ ਜੀ ਆਏ, ਉਹ ਲੋਕਾਂ ਨੂੰ ਸਟੇਬਲ ਕਰ ਦਿੰਦੇ ਨੇ, ਉਹ ਲੋਕਾਂ ਨੂੰ ਸਥਿਰ ਕਰ ਦਿੰਦੇ ਨੇ। ਆਮੇਨ। ਉਹ ਲੋਕਾਂ ਨੂੰ ਬਰਕਤ ਦਿੰਦੇ ਨੇ, ਉਹ ਲੋਕਾਂ ਨੂੰ ਫਾਈਨੈਂਸ਼ੀਅਲੀ ਸਥਿਰ ਕਰ ਦਿੰਦੇ ਨੇ, ਉਹ ਲੋਕਾਂ ਉਹਨਾਂ ਦੇ ਫਾਈਨੈਂਸ਼ੀਅਲੀ ਉਹਨਾਂ ਵਿੱਚ ਸਟੈਬਿਲਿਟੀ ਆ ਜਾਂਦੀ ਆ, ਇਮੋਸ਼ਨਲੀ ਉਹਨਾਂ ਵਿੱਚ ਸਟੈਬਿਲਿਟੀ ਆ ਜਾਂਦੀ ਆ। ਲੋਕ ਹੁਣ ਡਰਦੇ ਨਹੀਂ ਗੇ, ਲੋਕ ਹੁਣ ਘਬਰਾਉਂਦੇ ਨਹੀਂ ਗੇ, ਉਹ ਦਲੇਰੀ ਆ ਜਾਂਦੀ ਆ, ਉਹਨਾਂ ਵਿੱਚ ਸ਼ਾਂਤੀ ਆ ਜਾਂਦੀ ਆ, ਉਹਨਾਂ ਵਿੱਚ ਖੁਸ਼ੀ ਆ ਜਾਂਦੀ ਆ। ਤੇ ਇਹੀ ਪਰਮੇਸ਼ਰ ਆ ਕੇ ਉਹਨਾਂ ਨੂੰ ਫਾਈਨੈਂਸ਼ੀਅਲੀ ਵੀ ਸਟੈਬਿਲਿਟੀ ਦਿੰਦਾ ਆ, ਫਾਈਨੈਂਸ਼ੀਅਲੀ ਵੀ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਆਸ਼ੀਰਵਾਦ ਆ ਜਾਂਦਾ ਆ, ਪ੍ਰੋਸਪੈਰਿਟੀ ਆ ਜਾਂਦੀ ਆ, ਬਰਕਤ ਆ ਜਾਂਦਾ। ਕੋਈ ਚੀਜ਼ ਦੇ ਵਿੱਚ ਥੋੜ੍ਹ ਨਹੀਂ ਰਹਿੰਦੀ, ਹਰ ਚੀਜ਼ ਵਿੱਚ ਬਰਕਤ ਹੁੰਦੀ ਆ, ਹਰ ਪਾਸਿਓਂ ਦਰਵਾਜ਼ੇ ਖੁੱਲ੍ਹਦੇ ਨੇ ਫਾਈਨੈਂਸ਼ੀਅਲੀ ਉਹਨਾਂ ਦੀਆਂ ਝੋਲੀਆਂ ਦੇ ਵਿੱਚ, ਉਹਨਾਂ ਦੇ ਹੱਥਾਂ ਦੇ ਵਿੱਚ ਰੱਬ ਦੀਆਂ ਐਸੀਆਂ ਫਾਈਨੈਂਸ਼ੀਅਲ ਬਰਕਤਾਂ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਚਮਤਕਾਰਾਂ ਥਾਈਂ ਦੀ ਜੇ ਲੋਕ ਸੋਚ ਵੀ ਨਹੀਂ ਸਕਦੇ ਪ੍ਰਾਪਤ ਬਣੋ। ਉਹਨਾਂ ਦੇ ਜੀਵਨ ਵਿੱਚ ਪ੍ਰਮੋਸ਼ਨ ਆ ਜਾਂਦਾ ਆ। ਆਮੇਨ। ਜਦੋਂ ਕੋਈ ਰਾਜਾ ਆਉਂਦਾ ਆ, ਪਹਿਲੇ ਨੰਬਰ 'ਤੇ ਉਹ ਰਾਜਾ ਆ ਕੇ ਲੋਕਾਂ ਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕਰਦਾ, ਪ੍ਰਭੂ ਯਿਸੂ ਆਜ਼ਾਦ ਕਰਨ ਦਾ ਹੈ। ਜਦੋਂ ਕੋਈ ਰਾਜਾ ਆਉਂਦਾ ਆ ਉਹ ਦੇਸ਼ਾਂ ਦੇ ਵਿੱਚ, ਉਹਨਾਂ ਸਮਿਆਂ ਦੇ ਵਿੱਚ ਉਸ ਦੇਸ਼ ਦੇ ਵਿੱਚ ਇਨਸਟੈਬਿਲਿਟੀ ਆ ਜਾਂਦੀ ਆ, ਲੇਕਿਨ ਜਦੋਂ ਕੋਈ ਪ੍ਰਭੂ ਯਿਸੂ ਨੂੰ ਸਵੀਕਾਰ ਕਰਦਾ, ਉਹਦੀ ਜ਼ਿੰਦਗੀ ਵਿੱਚ ਸਟੈਬਿਲਿਟੀ ਆ ਜਾਂਦੀ ਆ, ਸਥਿਰਤਾ ਆ ਜਾਂਦੀ ਆ। ਉਹ ਲੋਕ ਇਮੋਸ਼ਨਲੀ ਸਪਿਰਿਚੁਅਲੀ ਸਥਿਰ ਹੋ ਜਾਂਦੇ ਨੇ, ਸਟਰੋਂਗ ਹੋ ਜਾਂਦੇ ਨੇ, ਕਾਇਮ ਹੋ ਜਾਂਦੇ ਨੇ, ਮਜ਼ਬੂਤ ਹੋ ਜਾਂਦੇ ਨੇ। ਆਮੇਨ। ਤੀਸਰੇ ਨੰਬਰ 'ਤੇ ਪ੍ਰਾਪਤ ਬਣਾਓ, ਪਰਮੇਸ਼ੁਰ ਦਾ ਬੱਚਾ ਦੱਸਦਾ ਹੈ ਕਿ ਜਦੋਂ ਵੀ ਕੋਈ ਰਾਜਾ ਆਇਆ, ਉਹ ਮੌਤ ਲੈ ਕੇ ਆਇਆ, ਉਹ ਲੜਾਈ ਲੈ ਕੇ ਆਇਆ, ਉਹ ਜੰਗ ਲੈ ਕੇ ਆਇਆ, ਉਹ ਰੋਣਾ ਧੋਣਾ ਲੈ ਕੇ ਆਇਆ। ਲੇਕਿਨ ਇਹ ਇੱਕੋ ਹੀ ਰਾਜਾ ਹੋਇਆ ਜਿਹੜਾ ਜਦੋਂ ਆਇਆ, ਪ੍ਰਭੂ ਨੂੰ ਇਹ ਮੌਤ ਲੈ ਕੇ ਨਹੀਂ ਆਇਆ, ਇਹ ਜ਼ਿੰਦਗੀ ਲੈ ਕੇ ਆਇਆ, ਇਹ ਹਮੇਸ਼ਾ ਦੀ ਜ਼ਿੰਦਗੀ ਲੈ ਕੇ ਆਇਆ, ਇਹ ਲੜਾਈ ਲੈ ਕੇ ਨਹੀਂ ਆਇਆ, ਇਹ ਸ਼ਾਂਤੀ ਲੈ ਕੇ ਆਇਆ, ਇਹ ਰੋਣਾ ਲੈ ਕੇ ਨਹੀਂ ਆਇਆ, ਇਹ ਖੁਸ਼ੀ ਲੈ ਕੇ ਆਇਆ, ਇਹ ਆਨੰਦ ਲੈ ਕੇ ਆਇਆ। ਇਹ ਜਦੋਂ ਪ੍ਰਭੂ ਯਿਸੂ ਨੂੰ ਕੋਈ ਆਪਣਾ ਦਿਲ ਖੋਲ੍ਹ ਕੇ ਸਵੀਕਾਰ ਕਰ ਲਾਇਆ, ਉਹਦੇ ਜ਼ਿੰਦਗੀ ਦੇ ਵਿੱਚੋਂ ਡਰ ਚੱਕਿਆ ਜਾਂਦਾ ਆ, ਮੌਤ ਚੱਕੀ ਜਾਂਦੀ ਆ, ਲੜਾਈ ਚੱਕੀ ਜਾਂਦੀ ਆ, ਘਬਰਾਹਟ ਚੱਕੀ ਜਾਂਦੀ ਆ, ਉਹਦੇ ਦਿਲ ਦੇ ਵਿੱਚ ਸ਼ਾਂਤੀ ਆ ਜਾਂਦੀ ਆ, ਉਹਦੇ ਦਿਲ ਵਿੱਚ ਖੁਸ਼ੀ ਆ ਜਾਂਦੀ ਆ, ਉਹਦੇ ਦਿਲ ਵਿੱਚ ਆਜ਼ਾਦੀ ਆ ਜਾਂਦੀ ਆ। ਆਮੇਨ। ਉਹਦੇ ਦਿਲ ਵਿੱਚ ਸ਼ਾਂਤੀ ਦਾ ਰਾਜਾ ਰਾਜ ਕਰਨਾ ਸ਼ੁਰੂ ਕਰ ਦਿੰਦਾ ਆ, ਉਹਦੇ ਦਿਲ ਵਿੱਚ, ਉਹਦੇ ਪਰਿਵਾਰ ਦੇ ਵਿੱਚ, ਉਹਦੇ ਘਰ ਦੇ ਵਿੱਚ, ਉਹਦੇ ਸਿਟੀ ਦੇ ਵਿੱਚ, ਉਹਦੇ ਦੇਸ਼ ਦੇ ਵਿੱਚ। ਪ੍ਰਭੂ ਦੇ ਪਰੋਂ ਇਹ ਇੱਕ ਐਸਾ ਰਾਜਾ ਆ ਜਿਹੜਾ ਪ੍ਰਭੂ ਦੇ ਪਰੋਂ ਸਾਰੀ ਦੁਨੀਆ ਇੰਤਜ਼ਾਰ ਕਰ ਰਹੀ ਸੀਗੀ ਇਸ ਰਾਜ ਦਾ। ਇਹਦਾ ਰਾਜ ਸਪਿਰਚੁਅਲ ਆ, ਇਹਦਾ ਰਾਜ ਇੱਕ ਟੈਰੀਟਰੀ ਦੇ ਉੱਤੇ, ਇੱਕ ਜ਼ਮੀਨ ਦੇ ਉੱਤੇ, ਇੱਕ ਦੇਸ਼ ਦੇ ਉੱਤੇ ਮੁਕਰਰ ਨਹੀਂਗਾ, ਇਹਦਾ ਰਾਜ ਸਾਰੀ ਦੁਨੀਆ 'ਤੇ ਫੈਲਿਆ ਹੋਇਆ ਆ। ਸਾਰੀ ਦੁਨੀਆ ਦੇ ਵਿੱਚੋਂ ਜਿੰਨਿਆਂ ਨੇ ਵੀ ਪ੍ਰਭੂ ਯਿਸੂ ਮਸੀਹ ਜੀ ਨੂੰ ਮੁਕਤੀ ਦਾਤਾ ਸਵੀਕਾਰ ਕੀਤਾ, ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਇਹ ਰਾਜਾਂ ਦਾ ਰਾਜਾ ਰਾਜ ਕਰਨਾ ਸ਼ੁਰੂ ਕਰ ਦਿੰਦਾ ਆ, ਅਤੇ ਉਹਨਾਂ ਲੋਕਾਂ ਨੂੰ ਆਪਣੀ ਸ਼ਾਂਤੀ, ਆਪਣੀ ਖੁਸ਼ੀ, ਆਪਣੀ ਬਰਕਤ, ਏਕਤਾ, ਜੋਏ, ਪੀਸ, ਡਿਲੀਵਰੈਂਸ, ਬਰਕਤਾਂ, ਆਸ਼ੀਰਵਾਦ, ਪ੍ਰੋਸਪੈਰਿਟੀ ਦੇਣੀ ਸ਼ੁਰੂ ਕਰ ਦਿੰਦਾ ਆ। ਇਹ ਯਿਸੂ ਮਸੀਹ ਆ। ਆਮੇਨ। ਇਹ ਉਹ ਆ ਜਦੋਂ ਮੌਤ ਵੀ ਡਰ ਕੇ ਭੱਜ ਜਾਂਦੀ ਆ, ਇਹ ਉਹ ਆ ਜਿਹਦੇ ਸਾਹਮਣੇ ਹਰ ਇੱਕ ਘੁਟਣਾ ਝੁਕੇਗਾ, ਅਤੇ ਮੂੰਹ ਦੇ ਵਿੱਚੋਂ ਹਰ ਇੱਕ ਜਵਾਨ ਇਕਰਾਰ ਕਰੇਗੀ ਕਿ ਇਹੀ ਰਾਜਾ ਆ, ਇਹੀ ਪ੍ਰਭੂ ਆ, ਇਹੀ ਪਰਮੇਸ਼ਵਰ ਆ। ਜ਼ਬਰਦਸਤ ਪ੍ਰਾਪਤ ਬਣੋ, ਖਤਮ ਕਰਾਂਗੇ, ਕੰਕਲੂਜਨ ਹੋਏਗਾ ਆਪਣਾ। ਫਿਰ ਇਹ ਲੋਕ ਜਿਹੜੇ ਹੋਸਾਨਾ ਹੋਸਾਨਾ ਦੇ ਨਾਅਰੇ ਲਾ ਰਹੇ ਸੀ, ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਕਰੂਸੀਫਾਈ ਕਰੂਸੀਫਾਈ ਦੇ ਨਾਅਰੇ ਕਾਹਤੋਂ ਲਾਉਣ ਲੱਗ ਗਏ। ਇਹ ਉਹ ਲੋਕ ਜਿਹੜੇ ਹੋਸਾਨਾ ਹੋਸਾਨਾ ਦੇ ਨਾਅਰੇ ਲਾ ਰਹੇ ਸੀ, ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨੂੰ ਸਲੀਬ ਦਿਓ, ਇਹਨੂੰ ਸਲੀਬ ਦਿਓ, ਇਹਨੂੰ ਸਲੀਬ ਦਿਓ, ਕਿਉਂ ਕਹਿਣ ਲੱਗ ਗਏ? ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਉਹਨਾਂ ਦੇ ਵਾਸਤੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰ ਸਕੇ। ਉਹਨਾਂ ਦੀ ਮੰਗ ਸੀ ਕਿ ਸਾਨੂੰ ਇਹ ਪ੍ਰਭੂ ਯਿਸੂ ਰੋਮ ਦੀ ਗੌਰਮੈਂਟ ਤੋਂ ਆਜ਼ਾਦ ਕਰੇ। ਲੇਕਿਨ ਪ੍ਰਭੂ ਯਿਸੂ ਮਸੀਹ ਕਿਸੇ ਧਰਤੀ ਦੀ ਗੌਰਮੈਂਟ ਤੋਂ ਆਜ਼ਾਦ ਕਰਨ ਵਾਸਤੇ ਨਹੀਂ ਸਾਨੂੰ ਆਇਆ ਸੀ, ਇਹ ਸਾਨੂੰ ਪਾਪ ਦੀ ਗੌਰਮੈਂਟ ਤੋਂ ਆਜ਼ਾਦ ਕਰਨ ਵਾਸਤੇ ਆਇਆ ਸੀ, ਇਹ ਸਾਨੂੰ ਸ਼ੈਤਾਨ ਦੀ ਗੌਰਮੈਂਟ ਤੋਂ ਪਾਪ ਮਾਫ਼ ਕਰਨ ਵਾਸਤੇ ਆਇਆ ਸੀ ਅਤੇ ਆਜ਼ਾਦ ਕਰਨ ਵਾਸਤੇ ਆਇਆ ਸੀਗਾ। ਕਿ ਜਦੋਂ ਉਹਨਾਂ ਲੋਕਾਂ ਨੇ ਦੇਖਿਆ ਵੀ ਉਹਨਾਂ ਦੇ ਤਰੀਕੇ ਦੇ ਨਾਲ ਰੱਬ ਨੇ ਉਹਨਾਂ ਨੂੰ ਬਰਕਤ ਨਹੀਂ ਦਿੱਤੀ, ਅਤੇ ਉਹ ਲੋਕ ਪ੍ਰਭੂ ਯਿਸੂ ਦੇ ਖਿਲਾਫ ਹੋ ਗਏ ਅਤੇ ਉਹਨੂੰ ਸਲੀਬ ਦਿਓ ਸਲੀਬ ਦਿਓ ਦੇ ਨਾਅਰੇ ਲਾਉਣ ਲੱਗੇ ਪ੍ਰਭੂ ਦੇ ਵੱਲੋਂ। ਬਹੁਤ ਦਫ਼ਾ ਆਪਾਂ ਪੜ੍ਹ ਕੇ ਗਏ ਹੈਗੇ ਹਾਂ ਲੂਕ ਚੈਪਟਰ 19 ਦੇ ਵਿੱਚ, ਉਹ ਦੁਬਾਰਾ ਦੇਖਾਂਗੇ। ਲੂਕ ਚੈਪਟਰ 19 ਵਰਸ 44 ਦੇਖਾਂਗੇ ਪੰਜਾਬੀ ਦੇ ਵਿੱਚ। ਲੂਕ ਚੈਪਟਰ 19 ਵਰਸ 44 ਪੰਜਾਬੀ ਦੇਖਾਂਗੇ। ਜੀ ਹਾਂ, ਲੂਕ 19 ਵਰਸ 44। ਉਹ ਤੈਨੂੰ ਅਤੇ ਤੇਰੇ ਨਿਵਾਸੀਆਂ ਨੂੰ ਮਿੱਟੀ ਵਿੱਚ ਰਲਾ ਦੇਣਗੇ, ਉਹ ਤੇਰੀ ਇੱਟ ਨਾਲ ਇੱਟ ਖੜਕਾ ਦੇਣਗੇ, ਕਿਉਂਕਿ ਤੂੰ ਉਸ ਸਮੇਂ ਨੂੰ ਨਾ ਪਛਾਣਿਆ ਜਦੋਂ ਪਰਮੇਸ਼ਰ ਆਪ ਤੈਨੂੰ ਬਚਾਉਣ ਆਇਆ। ਜ਼ਬਰਦਸਤ ਜ਼ਬਰਦਸਤ ਜ਼ਬਰਦਸਤ
ਇਹ ਪ੍ਰੋਫੀਸੀ ਸੀਗੀ ਪ੍ਰਭੂ ਯਸੂ ਨੇ ਜਿਹੜੀ ਕੀਤੀ ਸੀ ਤੇ ਪ੍ਰਭੂ ਨੇ ਕਿਹਾ ਸੀ ਇਜ਼ਰਾਇਲ ਨੂੰ, ਪ੍ਰਭੂ ਨੇ ਕਿਹਾ ਸੀ ਜਰੂਸਲਮ ਨੂੰ, ਕਿਹਾ ਸੀਗਾ ਜੇ ਤੂੰ ਅੱਜ ਇਸ ਵਿਜ਼ਿਟੇਸ਼ਨ ਨੂੰ ਪ੍ਰਭੂ ਦੇ ਆਉਣ ਨੂੰ ਤੂੰ ਪਹਿਚਾਣਦਾ ਹੈ, ਕਿਉਂਕਿ ਤੂੰ ਨਹੀਂ ਪਹਿਚਾਣਿਆ, ਤੂੰ ਉਹਨੂੰ ਰਿਜੈਕਟ ਕਰ ਦਿੱਤਾ, ਉਹਨੂੰ ਸਵੀਕਾਰ ਨਹੀਂ ਕੀਤਾ, ਤੈਨੂੰ ਇਹ ਮੌਕਾ ਦਿੱਤਾ ਗਿਆ ਲੇਕਿਨ ਤੂੰ ਸਵੀਕਾਰ ਨਹੀਂ ਕੀਤਾ, ਤੂੰ ਨਹੀਂ ਜਾਣਿਆ ਇਸ ਵਿਜ਼ਿਟੇਸ਼ਨ ਨੂੰ, ਤਾਂ ਤੇਰੇ ਨਾਲ ਇਹ ਕੁਛ ਹੋਵੇਗਾ। ਹੁਣ ਇਹ ਸਾਰੇ ਲੋਕ ਸੀਗੇ ਉਹ ਪ੍ਰਭੂ ਯਸੂ ਦੀਆਂ ਗੱਲਾਂ ਦੇ ਵਿੱਚ ਇੰਟਰਸਟ ਰੱਖਦੇ ਸੀਗੇ, ਉਹ ਜਿਹੜੇ ਲੋਕ ਸੀਗੇ ਉਹ ਪ੍ਰਭੂ ਯਸੂ ਮਸੀਹ ਜੀ ਦੀਆਂ ਚੀਜ਼ਾਂ ਦੇ ਵਿੱਚ ਇਨਵੋਲਵ ਸੀਗੇ, ਇਨਵੋਲਵ ਸੀਗੇ। ਉਹਨਾਂ ਨੇ ਹੋਸਾਨਾ ਦੇ ਨਾਰੇ ਲਾਏ, ਉਹਨਾਂ ਨੇ ਟਾਹਣੀਆਂ ਤੋੜ ਕੇ ਖਜੂਰ ਦੀਆਂ ਪ੍ਰਭੂ ਯਸੂ ਦੇ ਮੂਹਰੇ ਵਿਛਾਈਆਂ, ਉਹਨਾਂ ਨੇ ਆਪਣੇ ਕੱਪੜੇ ਲਾ ਕੇ ਪ੍ਰਭੂ ਯਸੂ ਮਸੀਹ ਦੇ ਮੂਹਰੇ ਵਿਛਾਏ, ਉਸ ਗੱਦੀ ਦੇ ਬੱਚੇ ਦੇ ਮੂਹਰੇ ਵਿਛਾਏ ਅਤੇ ਹੋਸਾਨਾ ਹੋਸਾਨਾ ਨਾਲ ਨਾਰੇ ਲਾਉਣ ਲੱਗੇ। ਹਾਂ, ਉਹ ਇੰਟਰਸਟ ਰੱਖਦੇ ਸੀਗੇ ਇਹਨਾਂ ਚੀਜ਼ਾਂ ਦੇ ਵਿੱਚ, ਉਹ ਇਨਵੋਲਵ ਵੀ ਸੀਗੇ ਇਹਨਾਂ ਚੀਜ਼ਾਂ ਦੇ ਵਿੱਚ, ਲੇਕਿਨ ਉਹਨਾਂ ਨੇ ਪ੍ਰਭੂ ਯਸੂ ਮਸੀਹ ਜੀ ਨੂੰ ਪੂਰੇ ਦਿਲ ਦੇ ਨਾਲ ਆਪਣਾ ਪਰਸਨਲ, ਆਪਣਾ ਜਾਤੀ ਪਰਸਨਲ ਮੁਕਤੀ ਦਾਤਾ ਸਵੀਕਾਰ ਨਹੀਂ ਕੀਤਾ ਹੋਇਆ ਸੀਗਾ। ਬਹੁਤ ਵਾਰ ਚਰਚ ਦੇ ਵਿੱਚ ਵੀ ਇਸ ਤਰ੍ਹਾਂ ਦੇ ਲੋਕ ਆਉਂਦੇ ਹੈਗੇ ਨੇ ਜਿਹੜੇ ਇਨਵੋਲਵ ਹੋ ਜਾਂਦੇ ਨੇ ਚੀਜ਼ਾਂ ਦੇ ਵਿੱਚ, ਜਿਹੜੇ ਇੰਟਰਸਟ ਰੱਖਦੇ ਨੇ ਪ੍ਰਭੂ ਦੀਆਂ ਚੀਜ਼ਾਂ ਦੇ ਵਿੱਚ, ਲੇਕਿਨ ਉਹਨਾਂ ਨੇ ਹਜੇ ਆਪਣਾ ਪੂਰਾ ਦਿਲ ਪੂਰੀ ਤਰ੍ਹਾਂ ਦੇ ਨਾਲ ਪੂਰੇ ਡਿਸੀਜਨ ਦੇ ਨਾਲ ਪ੍ਰਭੂ ਯਸੂ ਮਸੀਹ ਨੂੰ ਨਹੀਂ ਦਿੱਤਾ ਹੁੰਦਾ, ਪ੍ਰਭੂ ਯਸੂ ਜੀ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਨਹੀਂ ਕੀਤਾ ਹੁੰਦਾ, ਤਾਂ ਹੀ ਫਿਰ ਉਹ ਮਾਰ ਖਾ ਜਾਂਦੇ ਨੇ। ਲੇਕਿਨ ਹਰ ਇਨਸਾਨ ਜਿਹੜਾ ਆਪਣਾ ਪੂਰਾ ਦਿਲ ਖੋਲ੍ਹ ਕੇ ਪ੍ਰਭੂ ਯਸੂ ਮਸੀਹ ਜੀ ਨੂੰ ਸਵੀਕਾਰ ਕਰਦਾ ਆ, ਆਪਣਾ ਰਾਜਾ ਮੁਕਰਰ ਕਰਦਾ ਆ, ਆਪਣਾ ਰੱਬ ਮੁਕਰਰ ਕਰਦਾ ਹੈਗਾ ਆ, ਪ੍ਰਭੂ ਦੇ ਵੱਲੋਂ ਪਰਮੇਸ਼ੁਰ ਉਹਨੂੰ ਬਰਕਤ ਦਿੰਦਾ ਹੈਗਾ ਆ। ਬਹੁਤ ਦਫ਼ਾ ਬਚਾਉਂਦੇ ਹਾਂ ਕਿ ਜਿੱਦਾਂ ਆਪਾਂ ਪ੍ਰੇਅਰ ਕਰਦੇ ਹਾਂ ਆਪਣੀਆਂ ਪ੍ਰੇਅਰਾਂ ਪੂਰੀਆਂ ਹੋਣ, ਜੇ ਪ੍ਰਭੂ ਤੂੰ ਮੇਰੀ ਪ੍ਰੇਅਰ ਸੁਣ ਲਏਗਾ ਮੈਂ ਚਰਚਾ ਆਇਆ ਕਰਾਂਗਾ, ਜੇ ਪ੍ਰਭੂ ਤੂੰ ਮੇਰੀ ਪ੍ਰੇਅਰ ਸੁਣ ਲਏਗਾ ਮੈਂ ਬਾਬਲ ਪੜ੍ਹਿਆ ਕਰਾਂਗਾ, ਜੇ ਪ੍ਰਭੂ ਤੂੰ ਮੇਰੀ ਪ੍ਰੇਅਰ ਸੁਣ ਲਏਗਾ ਮੈਂ ਦਸਵਾਂ ਦਿਆ ਕਰਾਂਗਾ, ਜੇ ਪ੍ਰਭੂ ਮੈਨੂੰ ਤੂੰ ਆਹ ਜੋਬ ਦੇ ਦੇਗਾ ਮੈਂ ਦਸਵਾਂ ਦੇਵਾਂਗਾ, ਮੈਂ ਫੇਥਫੁਲ ਹੋਵਾਂਗਾ। ਆਪਣੇ ਤਰੀਕੇ ਦੇ ਨਾਲ ਪਰਮੇਸ਼ੁਰ ਨੂੰ ਢਾਲਣਾ ਚਾਹੁੰਦੇ ਨੇ, ਲੇਕਿਨ ਪਰਮੇਸ਼ੁਰ ਰਾਜਾਂ ਦਾ ਰਾਜਾ ਹੈ, ਪ੍ਰਭੂਆਂ ਦਾ ਪ੍ਰਭੂ ਆ, ਉਹ ਸਾਡੇ ਤਰੀਕਿਆਂ ਦੇ ਨਾਲ ਸਾਨੂੰ ਬਰਕਤ ਨਹੀਂ ਦਿੰਦਾ, ਉਹ ਆਪਣੇ ਤਰੀਕਿਆਂ ਦੇ ਨਾਲ ਸਾਨੂੰ ਬਰਕਤ ਦਿੰਦਾ ਹੈ। ਅਤੇ ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਰੱਬ ਦੇ ਤਰੀਕੇ ਰੱਬ ਦੀ ਬਰਕਤ ਆਪਣੀ ਬਰਕਤ ਤੋਂ ਕਿਤੇ ਉੱਚੀ ਆ। ਸੋ ਪ੍ਰਭੂ ਦੇ ਵੱਲੋਂ ਜਦੋਂ ਵੀ ਕੋਈ ਪ੍ਰੇਅਰ ਕਰੋ ਤੁਸੀਂ ਹਮੇਸ਼ਾ ਆਹ ਨਾ ਭੁੱਲੋ, ਆਹ ਨਾ ਭੁੱਲੋ ਕਹਿਣਾ ਕਿ ਪ੍ਰਭੂ ਜੀ ਮੇਰੀ ਨਹੀਂ ਤੇਰੀ ਮਰਜ਼ੀ ਜਿੱਦਾਂ ਸਵਰਗਾਂ 'ਚ ਪੂਰੀ ਹੁੰਦੀ ਆ ਮੇਰੇ ਜੀਵਨ ਦੇ ਵਿੱਚ ਵੀ ਪੂਰੀ ਹੋਵੇ। ਹੋਸਾਨਾ ਹੋਸਾਨਾ ਹੋਸਾਨਾ, ਪ੍ਰਭੂ ਮੇਰੀ ਹੁਣੇ ਮਦਦ ਕਰ, ਇਹ ਉਹੀ ਕਹਿ ਸਕਦਾ ਆ ਜਿਹਨੇ ਆਪਣਾ ਦਿਲ ਖੋਲ੍ਹ ਕੇ ਪ੍ਰਭੂ ਯਸੂ ਮਸੀਹ ਨੂੰ ਮੁਕਤੀ ਦਾਤਾ ਸਵੀਕਾਰ ਕੀਤਾ ਹੋਵੇਗਾ। ਮੈਂ ਪ੍ਰਾਰਥਨਾ ਕਰਦਾ ਹਾਂ ਅੱਜ ਆਪਾਂ ਸਾਰੇ ਜਣੇ ਆਪਣੇ ਪੂਰੇ ਦਿਲ ਦੇ ਨਾਲ ਉਸ ਪ੍ਰਭੂ ਯਸੂ ਮਸੀਹ ਜੀ ਨੂੰ ਕਹਿ ਦਈਏ ਕਿ ਪ੍ਰਭੂ ਯਸੂ ਮੈਂ ਆਪਣਾ ਜੀਵਨ ਤੇਰੇ ਹੱਥਾਂ 'ਚ ਰੱਖਦਾ ਹਾਂ, ਮੇਰੇ ਦਿਲ ਵਿੱਚ ਆ ਜਾ, ਮੇਰਾ ਮੁਕਤੀਦਾਤਾ ਬਣ ਜਾ, ਮੈਂ ਆਪਣੀ ਜ਼ਿੰਦਗੀ, ਮੈਂ ਆਪਣੇ ਕੰਮ, ਮੈਂ ਆਪਣਾ ਪੈਸਾ, ਮੈਂ ਆਪਣੇ ਬੱਚੇ, ਮੈਂ ਆਪਣਾ ਪਰਿਵਾਰ, ਮੈਂ ਆਪਣੀ ਫੈਮਿਲੀ ਪੂਰੀ ਤਰ੍ਹਾਂ ਦੇ ਨਾਲ ਤੇਰੇ ਅਧੀਨ ਕਰਦਾ ਹਾਂ। ਅੱਜ ਤੋਂ ਬਾਅਦ ਪ੍ਰਭੂ ਉਹ ਹੋਵੇ ਜੋ ਤੁਸੀਂ ਚਾਹੁੰਦੇ ਹੋ, ਉਹ ਨਾ ਹੋਵੇ ਜੋ ਮੈਂ ਚਾਹੁੰਦਾ ਹਾਂ। ਅਤੇ ਮੈਂ ਵਿਸ਼ਵਾਸ ਕਰਦਾ ਪ੍ਰਭੂ ਦੇ ਵੱਲੋਂ ਬਰਕਤ ਪ੍ਰਾਪਤ ਕਰਾਂਗੇ, ਤਰੱਕੀ ਪ੍ਰਾਪਤ ਕਰਾਂਗੇ, ਅਤੇ ਤੁਹਾਡੇ ਜੀਵਨ ਦੇ ਉੱਤੇ, ਤੁਹਾਡੇ ਪਰਿਵਾਰ ਦੇ ਉੱਤੇ, ਤੁਹਾਡੇ ਪੈਸੇ ਦੇ ਉੱਤੇ, ਤੁਹਾਡੇ ਕੰਮ ਦੇ ਉੱਤੇ ਰਾਜਾਂ ਦਾ ਰਾਜਾ ਰਾਜ ਕਰੇਗਾ ਅਤੇ ਬਰਕਤ ਦੇਵੇਗਾ ਯਸੂ ਮਸੀਹ ਜੀ ਦੇ ਪਵਿੱਤਰ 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 ਨਾਮ ਦੇ ਵਿੱਚ। ਆਓ ਹੱਥ ਚੁੱਕੀਏ ਕਿ ਪਰਮੇਸ਼ਰ ਪਿਤਾ ਦਾ ਪਿਆਰ, ਪ੍ਰਭੂ ਯਸੂ ਮਸੀਹ ਜੀ ਦੀ ਕਿਰਪਾ ਅਤੇ ਮਿਹਰ, ਪਵਿੱਤਰ ਆਤਮਾ ਦੀ ਸੰਗਤੀ ਸਭਨਾਂ ਨਾਲ ਹੋਵੇ ਜਿਹੜੇ ਹੋਸਾਨਾ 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 ਦੇ ਨਾਰੇ ਲਾ ਕੇ ਉਸ ਪ੍ਰਭੂ ਨੂੰ ਕਹਿ ਰਹੇ ਨੇ ਪ੍ਰਭੂ ਮੇਰੀ ਹੁਣੇ ਮਦਦ ਕਰ, ਪ੍ਰਭੂ ਮੈਨੂੰ ਹੁਣੇ ਛੁਟਕਾਰਾ ਦੇ, ਪ੍ਰਭੂ ਮੈਨੂੰ ਹੁਣੇ ਆਪਣਾ ਆਸ਼ੀਰਵਾਦ ਦੇ, ਅਤੇ ਪਰਮੇਸ਼ਰ ਹੁਣੇ ਆ ਕੇ ਤੁਹਾਨੂੰ ਛੂਵੇਗਾ, ਹੁਣੇ ਆ ਕੇ ਤੁਹਾਨੂੰ ਬਰਕਤ ਦੇਵੇਗਾ, ਕਿਉਂਕਿ ਉਹ ਰੱਬ ਹੈ, ਸਰਬ ਸ਼ਕਤੀਮਾਨ ਪਰਮੇਸ਼ੁਰ ਹੈ। ਕਿ ਪ੍ਰਭੂ ਤੁਹਾਨੂੰ ਬਰਕਤ ਦੇਵੇ ਅੱਜ ਦੇ ਇਸ ਪਾਮ ਸੰਡੇ ਦੇ ਮੈਸੇਜ ਥਾਂ ਦੀ ਜਨਮ ਸ੍ਰੀ ਸਾਰਿਆਂ ਨੂੰ ਗੋਡ ਬਲੈਸ ਯੂ।